वाहिगुरु जी का खालसा, वाहिगुरु जी की फतेह। गुरु स्वारियो, सिख मिशनरी कॉलेज लुधियाणा वालों चल रही ऑनलाइन गुरमुख क्लास विच आप सारिआं नूं जी आया। अकाल पुरख वाहिगुरु जी बख्शिश नाल लगभग पिछले 2 सालों तों असीं रोज़ जुड़दे हाँ, जिथे असीं गुरु बाणी दी विचार, इतिहास जी विचार, जनरल विचार, सवाल जवाब के सैशन लेंदे हाँ। उत्थे सैटरडे हर शनिचरवार नूं असी प्रेजेंटेशन जां गुर इतिहास जिहड़ा भी गुरपुरब साडा आउण वाला हुंदा है उत्ते विचारां करते हाँ। साहिब श्री गुरु गोबिंद सिंह महाराज जी का पावन आगमन पुरब जो हर साल 5 जनवरी मूल नानक शाही कैलेंडर मुताबक 5 जन्म दिन होंदा है, तो उस मुताबक ही अज गुरु गोबिंद सिंह महाराज के जीवन सतगुरु जी के पावन उपदेशों बारे विचार सांझे करने हैं। ये सेवा परविंदर सिंह जी नाम के नाल शाहजहानपुर वाले पर अजक लुधियाने वाले वो निभा रहे हैं, तो मैं उन्होंने बेनती करता हाँ कि गुरु गोबिंद सिंह महाराज जी के पावन इतिहास और जीवन उपदेश केड़े हैं वो साढ़े सांझे किए जा। वीर परविंदर सिंह जी, वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह। एक ओंकार सतनाम करता पुरख निरभउ निरवैर अकाल मूरत अजूनी सहभंग गुरप्रसाद। बादशाह दरवेश तो जहाना दे वली साहिब कमाल कामुल इखलाक वर्दो आलम शाह साहिब श्री गुरु गोबिंद सिंह महाराज जी की बख्शिश की फतेह बुलंद करूंगी परवानो फतेह। वाहिगुरु जी का खालसा, वाहिगुरु जी की फतेह। जिहड़ा विशा मैनू दिता गया है कलगीधर पातशाह के जीवन के संबंधित आप जी ने विचार सांझे करने हैं। सतगुरु रहमत करन दिते हुए समय के अंदर आप जी नाल विचार सांझियां कर सकां। कलगीधर पातशाह के जीवन आरंभ करन तो पहला एक घटना मैं आप जी नाल सांझी कर लेना चाहना हाँ। हिंदुस्तान के मरहूम राष्ट्रपति डॉक्टर जाकिर हुसैन एक बारी पटियाला यूनिवर्सिटी ने उचे तौर पर गुरु गोबिंद सिंह महाराज के जीवन के उपर लैक्चर करने वास्ते सदा भेजा। डॉक्टर जाकिर हुसैन ने राष्ट्रपति भवन के कुछ पुस्तक जड़िया ने वो कलगीधर पातशाह के जीवन नाल संबंधित मंगाइया। जिस वेले उन्होंने पुस्तकों को पढ़ना शुरू किया, कागज चक्या, कलम चक्की है तो लिखना आरंभ करते हैं, जिस थान के उपर कलगीधर पातशाह के आगमन होया, प्रकाश होया, पटने की धरती तो लिखना आरंभ हो। पटने तो बाद आनंदपुर साहब की धरती से आए जिथे कलगीधर पातशाह का बचपन का समा बीतिया। तीर अंदाजी के जोर सीखे, तैराकी सीखी, घोड़सवारी सीखी, विद्या लई 9 साल का समा तकिया। जिस वेले कलगीधर पातशाह ने छोटी उम्र के अपने पिता गुरु तेग बहादुर साहब महाराज ने शहादत का जाम पीने वास्ते भेजा, वो समा तकिया पौटे की धरती से आए, वह भी समा अपने हत्थां नाल लिखिया। जिस थां दे उपर कलगीधर पातशाह ने भंगाणी का युद्ध लड़िया, वो यमुना का किनारा रमणीक स्थान जिथे कलगीधर पातशाह ने बाणियां लिखिया, जाप साहब की रचना की, तब प्रसाद सोईये लिखे, अकाल उस्तत की बाणी लिखी, समा चाल चलिया। डॉक्टर जाकिर हुसैन सारा इतिहास पढ़ रहे हैं ते केसगढ़ की उस पावन धरती से पहुंच गए। 1699 की विसाखी का समा आया, खालसे की सिरजना उस अस्थान ते कीती। समा चलते चलते वो समा आ गया जिस वेले कलगीधर पातशाह ने आनंदपुर का किला छड़िया, सरसा नदी के कंडे ते पुजे, अपनी अखां दे नाल सारा दृश्य तक रहे ने, पढ़ रहे ने, ती तकदे ने चमकौर की गली विच कलगीधर पातशाह दे 2 लाल शहीद हो गए।
ਪਰਿਵਾਰ ਖੇਰੂ ਖੇਰੂ ਹੋ ਗਿਆ। ਲਿਖਦੇ ਲਿਖਦੇ ਸਰਹੰਦ ਦੀ ਉਸ ਧਰਤੀ ਤੇ ਪੁੱਜੇ ਜਿਸ ਸਥਾਨ ਦੇ ਉੱਪਰ ਗੁਰੂ ਕਲਗੀਧਰ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹ ਵਿੱਚ ਚਿੰਨ ਕੇ ਤਸੀਹੇ ਦੇ ਕੇ ਸ਼ਹਾਦਤ ਦਾ ਜਾਮ ਦਿੱਤਾ। ਇਤਿਹਾਸ ਲਿਖਦੇ ਪਏ ਨੇ ਤੇ ਕੀ ਤੱਕਦੇ ਨੇ ਕਿ ਜਿਸ ਪੰਨੇ ਦੇ ਉੱਪਰ ਪੁਆਇੰਟਸ ਲਿਖ ਰਹੇ ਨੇ, ਇਤਿਹਾਸ ਲਿਖ ਰਹੇ ਨੇ, ਉਸ ਕਾਗਜ਼ ਦੇ ਉੱਪਰ ਪਾਣੀ ਦੀਆਂ ਕੁਛ ਬੂੰਦਾਂ ਡਿੱਗ ਪਈਆਂ। ਬੜੇ ਹੈਰਾਨ ਹੋਏ, ਰਾਸ਼ਟਰਪਤੀ ਭਵਨ ਹੈ, ਅੰਦਰ ਕਿਸੇ ਨੂੰ ਆਉਣ ਦੀ ਇਜਾਜ਼ਤ ਨਹੀਂ ਹੈ। ਖੱਬੇ ਦੇਖਿਆ, ਸੱਜੇ ਦੇਖਿਆ, ਕੀ ਤੱਕਦੇ ਨੇ, ਪਾਣੀ ਦੀ ਬੂੰਦਾਂ ਕਿੱਥੋਂ ਆਈਆਂ। ਜਿਸ ਵੇਲੇ ਆਪਣੀ ਐਨਕ ਉਤਾਰੀ, ਆਪਣੀਆਂ ਹੀ ਅੱਖਾਂ ਵਿੱਚੋਂ ਨੀਰ ਜਿਹੜਾ ਹੈ ਉਹ ਪਲ ਪਲ ਕਰਕੇ ਚੋ ਰਿਹਾ ਹੈ। ਗੁਰੂ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਐਸਾ ਕਰੁਣਾਮਈ ਹੈ, ਐਸਾ ਸਹਿਜਲਮਈ ਹੈ, ਜਿਹੜਾ ਵੀ ਇਸ ਇਤਿਹਾਸ ਨੂੰ ਪੜ੍ਹਦਾ ਹੈ ਉਹਦੀਆਂ ਅੱਖਾਂ ਦੇ ਵਿੱਚੋਂ ਨੀਰ ਆਪਣੇ ਆਪ ਚੋਣਾ ਸ਼ੁਰੂ ਹੋ ਜਾਂਦਾ। ਕਨਿੰਗਮ ਲਿਖਦਾ ਹੈ, 42 ਸਾਲ ਦੀ ਕੁੱਲ ਆਯੂ ਕਲਗੀਧਰ ਪਾਤਸ਼ਾਹ ਦੀ, ਇਤਨੀ ਛੋਟੀ ਜਿਹੀ ਆਯੂ ਦੇ ਵਿੱਚ ਇਤਨੇ ਹੈਰਾਨ ਗੁਣ ਕਾਰਨਾਮੇ ਕਰਦੇ ਨੇ, ਇਹ ਕਿਸੇ ਕ੍ਰਮਾਂਤ ਤੋਂ ਘੱਟ ਨਹੀਂ ਹੈ। ਜੇ ਕਲਗੀਧਰ ਪਾਤਸ਼ਾਹ ਦੇ ਜੀਵਨ ਨੂੰ ਪੜ੍ਹਦਾ ਹੈ ਤੇ ਸਾਨੂੰ ਇੱਕ ਤੇਜ਼ ਰਫ਼ਤਾਰ ਘੋੜੇ ਦੇ ਉੱਪਰ ਚੱਲਣਾ ਪਏਗਾ, ਤਾਂ ਹੀ ਕਲਗੀਧਰ ਪਾਤਸ਼ਾਹ ਦੇ ਜੀਵਨ ਦੀਆਂ ਸਾਰੀਆਂ ਘਟਨਾਵਾਂ ਨੂੰ ਆਪਾਂ ਜਿਹੜਾ ਹੈ ਉਹ ਵਿਚਾਰ ਸਕੇ। ਲਾਲਾ ਦੌਲਤ ਰਾਏ ਆਰੀਆ ਨੇ ਬੜਾ ਖੂਬਸੂਰਤ ਲਿਖਿਆ, ਉਹ ਕਹਿੰਦਾ ਹੈ, ਕਲਗੀਧਰ ਪਾਤਸ਼ਾਹ ਤੁਸੀਂ ਇੰਨੀਆਂ ਸਿਫਤਾਂ ਦੇ ਮਾਲਕ ਹੋ, ਮੈਂ ਤੁਹਾਡੀ ਕੀ ਸਿਫਤ ਬਿਆਨ ਕਰਾਂ। ਮੈਂ ਤੁਹਾਡੇ ਬਾਰੇ ਇੱਕੋ ਸ਼ਬਦ ਲਿਖ ਸਕਦਾ ਹਾਂ, ਉਹ ਸ਼ਬਦ ਕੀ ਹੈ, ਤੁਸੀਂ ਸਾਹਿਬੇ ਕਮਾਲ ਹੋ, ਤੁਸੀਂ ਵਾਹ ਵਾਹ ਹੋ, ਇਹ ਮੇਰੇ ਕਲਗੀਧਰ ਪਾਤਸ਼ਾਹ ਤੁਸੀਂ ਸਾਰੀਆਂ ਹੀ ਸਿਫਤਾਂ ਦੇ ਮਾਲਕ ਹੋ। ਜਿੱਥੇ ਲਾਲਾ ਦੌਲਤ ਰਾਏ ਆਰੀਆ ਨੇ ਇਹ ਗੱਲ ਲਿਖੀ ਹੈ, ਹਜ਼ੂਰੀ ਕਵੀ ਕਲਗੀਧਰ ਪਾਤਸ਼ਾਹ ਦਾ ਅੰਮ੍ਰਿਤ ਰਾਏ ਹੋਇਆ। ਉਹ ਕਹਿੰਦਾ ਕਿਸੇ ਕਵੀ ਦੀ ਕਵਿਤਾ ਦੇ ਵਿੱਚ ਨੌ ਰਸ ਹੋਣੇ ਬੜੇ ਜ਼ਰੂਰੀ ਨੇ ਤੇ ਨੌ ਰਸਾਂ ਦੇ ਵਿੱਚ ਇੱਕ ਰਸ ਹੁੰਦਾ ਸ਼ਾਂਤਮਈ ਰਸ। ਕਹਿੰਦਾ ਕਲਗੀਧਰ ਪਾਤਸ਼ਾਹ ਜਿਸ ਵੇਲੇ ਮੈਂ ਤੁਹਾਡਾ ਜੀਵਨ ਪੜ੍ਹਦਾ ਨਾ ਤੇ ਮੈਂ ਤੱਕਦਾ ਹਾਂ ਤੁਹਾਡੇ ਜੀਵਨ ਦੇ ਵਿੱਚੋਂ ਸ਼ਾਂਤਮਈ ਰਸ ਟਲਕਾ ਪਿਆ ਮਾਰਦਾ ਹੈ। ਕਲਗੀਧਰ ਪਾਤਸ਼ਾਹ ਮੈਂ ਹੈਰਾਨ ਹੁੰਦਾ ਚਮਕੌਰ ਦੀ ਗਲੀ ਦੇ ਵਿੱਚ ਆਪਣੇ ਪੁੱਤਰਾਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਬੇਰੇ ਬੇਰੇ ਹੋ ਕੇ ਤੱਕ ਲੈਣਾ, ਸ਼ਹਾਦਤ ਦਾ ਜਾਮ ਆਪਣੀਆਂ ਅੱਖਾਂ ਦੇ ਸਾਹਮਣੇ ਪਿਆਣਾ। ਕਹਿੰਦਾ ਐਡਾ ਸ਼ਾਂਤਮਈ ਜੀਵਨ ਕਲਗੀਧਰ ਪਾਤਸ਼ਾਹ ਇਹ ਤੁਹਾਡੇ ਹਿੱਸੇ ਦੇ ਵਿੱਚ ਆਇਆ ਹੈ। ਕਲਗੀਧਰ ਪਾਤਸ਼ਾਹ ਮੈਂ ਤੱਕਦਾ ਹਾਂ ਉਹ ਸਮਾਂ ਕੀਰਤਪੁਰ ਸਾਹਿਬ ਦਾ ਜਿਸ ਵੇਲੇ ਭਾਈ ਜੇਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ੀਸ਼ ਨੂੰ ਨਿੰਮ ਦੇ ਪੱਤਿਆਂ ਵਿੱਚ ਲਪੇਟ ਕੇ ਖੂਨ ਨਾਲ ਲੱਥਪੱਤ ਹੋਇਆ, ਟੋਕਰੀ ਵਿੱਚ ਪਾ ਕੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਆਇਆ ਤੇ ਆਪਣੀਆਂ ਅੱਖਾਂ ਦੇ ਸਾਹਮਣੇ ਮਾਤ ਗੁਜਰ ਕੌਰ ਦੀ ਝੋਲੀ ਵਿੱਚ ਆਪਣੇ ਪਿਤਾ ਦਾ ਸ਼ੀਸ਼ ਪਾ ਲੈਣਾ। ਕਹਿੰਦਾ ਹੋਰ ਸ਼ਾਂਤਮਈ ਰਹਿ ਜਾਣਾ ਕਲਗੀਧਰ ਪਾਤਸ਼ਾਹ, ਇਹ ਸ਼ਾਂਤਮਈ ਜੀਵਨ ਤੁਹਾਡੇ ਹਿੱਸੇ 'ਚ ਆਇਆ। ਕਲਗੀਧਰ ਪਾਤਸ਼ਾਹ ਮੈਂ ਤੱਕਦਾ ਹਾਂ ਉਹ ਨਾਦੇੜ ਦੀ ਧਰਤੀ ਜਿੱਥੇ ਜਮਸ਼ੇਦ ਖਾਨ ਨੇ ਛੁਰਾ ਮਾਰਿਆ ਤੇ ਇੱਕੋ ਵਾਰ ਦੇ ਨਾਲ ਉਹਨੂੰ ਜ਼ਮੀਨ ਦੇ ਉੱਪਰ ਪਟਕਾ ਦੇਣਾ, ਢਾਉ ਢੇਰੀ ਕਰ ਦੇਣਾ ਤੇ ਜਿਸ ਵੇਲੇ ਉਹਨੇ ਪੁਕਾਰਿਆ ਹਾਏ ਅੰਮਾ ਹਾਏ ਅੰਮਾ ਤੇ ਉਹਨੂੰ ਇਹ ਗੱਲ ਕਹਿਣੀ ਹੁਣ ਅੰਮਾ ਅੰਮਾ ਪੁਕਾਰਨ ਦਾ ਸਮਾਂ ਨਹੀਂ ਹੈ, ਹੁਣ ਅੱਲਾ ਅੱਲਾ ਪੁਕਾਰ। ਕਹਿੰਦਾ ਇਤਨਾ ਸ਼ਾਂਤਮਈ ਜੀਵਨ ਕਲਗੀਧਰ ਪਾਤਸ਼ਾਹ ਇਹ ਤੁਹਾਡੇ ਹਿੱਸੇ ਦੇ ਵਿੱਚ ਆਇਆ। ਐਸੇ ਮਹਾਨ ਸਤਿਗੁਰੂ ਜਿਨ੍ਹਾਂ ਦਾ ਪ੍ਰਕਾਸ਼ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਿਤਾ, ਮਾਤ ਗੁਜਰ ਕੌਰ ਜੀ ਮਾਤਾ ਜੀ। ਇਤਿਹਾਸਕਾਰਾਂ ਨੇ ਇੱਥੇ ਬੜੀ ਸਵਾਦਲੀ ਘਟਨਾ ਦਾ ਜ਼ਿਕਰ ਕੀਤਾ ਹੈ। ਇਤਿਹਾਸਕਾਰ ਕਹਿੰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਅਨੰਦ ਕਾਰਜ 1632 ਵਿੱਚ ਹੋਇਆ ਤੇ 1666 ਦੇ ਵਿੱਚ ਕਲਗੀਧਰ ਪਾਤਸ਼ਾਹ ਹੁੰਦਾ। 34 ਸਾਲ ਦੇ ਬਾਅਦ ਇੱਕ ਪਿਤਾ ਦੇ ਘਰ ਪੁੱਤਰ ਦਾ ਆਗਮਨ ਹੋਇਆ ਤੇ ਪਿਤਾ ਨੂੰ ਇਹ ਕਾਲੀ ਨਹੀਂ ਹੈ ਕਿ ਮੈਂ ਆਪਣੇ ਪੁੱਤਰ ਦੇ ਦੀਦਾਰ ਕਰਨੇ ਨੇ। ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਢਾਕੇ ਦੀ ਧਰਤੀ ਤੇ ਆਸਾਮ ਦੀ ਧਰਤੀ ਤੇ ਧਰਮ ਪ੍ਰਚਾਰ ਪਏ ਕਰਦੇ ਨੇ, ਉਹ ਲੋਕਾਂ ਦੇ ਅੰਦਰ ਧਾਰਸ ਪਏ ਬਣਾਉਂਦੇ ਨੇ, ਜੀਵਨ ਬਣਾਉਂਦੇ ਨੇ ਜਿਨ੍ਹਾਂ ਦੀ ਆਤਮਾ ਮਰ ਚੁੱਕੀ ਹੈ। ਹੁਣ ਹਿੰਦੁਸਤਾਨੀਆਂ ਦੇ ਅੰਦਰ
अर्थ पैदा करते पे ने, उपदेश करते पे ने, वह काहू को देत न पैमानत आन, अर्थ नाल जियो, जबरी किसी उपर धर्म थोपिया नहीं जा सकता। गुरु तेग बहादुर साहब महाराज नू 34 साल बाद करपुत्र का आगमन होया, तो इतिहासकार लिखते ने तकरीबन 3.5 साल बाद गुरु तेग बहादुर साहब महाराज ने अपने पुत्र बालक गोबिंद राय के दीदार जाके किए ने। उन्होंने एक काली नहीं है कि मैं अपने पुत्र के दीदार करने ने, मेरे घर पुत्र होया वह बोलता किस तरह, वह तुरदा किस तरह, उसकी शक्ल किस तरह, क्यों जहा चेहरा वह, यह काली नहीं है। अगर काली है, सिर्फ यह काली है, मैं हिंदुस्तान की लोके जी दुरे दुरे फिटकारी जा रही है, उन्होंने अंदर अणख गैरत उन्होंने इज्जत को बचावना। जिस वेले 3.5 साल बाद आके दीदार किते, बचपन का समा कलगीधर पातशाह का इस पटने साहब की धरती के उपर बीतिया। जिस वेले नवाबा दियां सवारियां लंघनियां अपने मित्रां नाल खेडदे, ते इत्थे बड़ी सवादली घटना वापरदी है। वो नवाब दियां सवारियां नूं मूंह चिड़ाउंदे ने, ते जिहड़े कमजोर दिल दे लोग सन उन्होंने गुरु तेग बहादुर साहब महाराज को चिट्ठी लिखी। टाके चिट्ठी च लिखिया गुरु तेग बहादुर साहब महाराज को कि सच्चे पातशाह बालक गोबिंद राय को समझाना चाहिए, ये ना हो हुकूमत का कहर बालक के उपर उतर आए, इस करके बालक गोबिंद राय को समझाना चाहिए है। तो गुरु तेग बहादुर साहब महाराज जिन्हों असी त्याग की मूर्त कहने, वह गुरु तेग बहादुर साहब महाराज ने पटने की संगत के नाम हुक्मनामा लिखा, चिट्ठी का जवाब लिखे भेजा। उन्होंने एक गल लिखी, जो गोबिंद किया सो भला किया, जो गोबिंद किया सो भला किया, अव्वल तो किसी सरकारी अहंकार को सलाम नहीं कहनी, अगर आप भी पहुंचे परांदी देनी सरांदी नहीं देनी, जे घर आ भी जान तो पैरों वाले पासे बिठाना, सिर के उपर नहीं बिठाना। साड़ी कौम का दुखांत है कि असी जिहड़ी चीज पैरों च रखनी चाहिए है उन्हों सिर के उपर बिठाया, जिहड़ा साढ़े सिर का ताज है उन्हों असी पैरों के विच रोलदे पए हां। कलगीधर पातशाह दे गुरु तेग बहादुर साहब महाराज ने यह चिट्ठी लिखी है 3.5 साल बाद आके पुत्र दे दीदार किते ने। इत्थे जिस बाग दे विच कलगीधर पातशाह खेडे ने, बचपन दीआं 2-3 घटनावां मैं आप जी नाल साझीआं। जिस बाग दे विच खेडे ने नवाब रहीम बख्श करीम बख्श कलगीधर पातशाह दे ऐसे मुरीद बने ने, इतना प्यार कलगीधर पातशाह नूं करदे सन कि बहुत वड्डी जगह बाग कलगीधर पातशाह नूं भेटा किता है, जिथे अज वी गुरुद्वारा गुरु का बाग बणिया होया। इसे स्थान के उपर जिस वेले पंडित शिव दत्त कलगीधर पातशाह दे दीदार करता है गंगा के कंडे ते जाण वाला, ते जिस वेले उसनूं लोकां ने पुछया पंडित शिव दत्त की होया, कहिंदा मैनूं कलगीधर पातशाह दे विचों अपने रामचंद्र दे दीदार हुंदे ने, अपने प्रभु दे दीदार हुंदे ने, कलगीधर पातशाह नूं अपना प्रभु मन के बैठा। उसने सिद्धा किया कलगीधर पातशाह, सैयद भीखन शाह अपने मन के शंका लैके आया। जिस वेले कलगीधर पातशाह ने दीदार करता, दो कुंजियां हाथ चुकिया ने, कहना जे खब्बे कुंजी के हाथ रखिया मैं कहांगा कि मुसलमाना का पीर है, मुसलमाना का गुरु है, जे सज्जी कुंजी के हाथ रखिया मैं कहांगा हिंदुआ का पीर आया, अगवाई करन आया। कलगीधर पातशाह ने अपने निके निके हाथ दोनों कुंजा के उपर रखते, सैयद भीखन शाह कहन लगा कि यह ना हिंदुआ का ना मुसलमाना का पीर है, इस सर्व मानवता के भले लिए वह वली आप इस धरती के उपर आया है। उसने अपनी नमाज पुठे पासे पढ़ी है, मुसलमान नमाज दक्षिण वाले पासे पढ़ते हैं, पश्चिम वाले पासे पढ़ते हैं। उसने नमाज दूजे पासे पढ़ी, मैं कलगीधर पातशाह नूं ही अपना इष्ट मनदा हाँ। इसे धरती के उपर राजा फतेह चंद की राणी जिहदे घर कोई संतान नहीं सी, कलगीधर पातशाह नूं जिस वेले तकदी है ना, ते मन दे विच लालसा पैदा होंदी है, काश मेरी गोद दे विच वी कलगीधर पातशाह वाला बालक गोबिंद राय वर्गा पुत्तर मेरी गोद दे विच खेडे। ते उस वेले कलगीधर पातशाह अपने हाणियां दे नाल दोस्तां दे नाल खेडदे हुए राजा फतेह चंद दी राणी दी गोद विच जाके बैठ जांदे ने।
ਤੇ ਕਹਿੰਦੇ ਮਾਂ ਜਿਹੜੀ ਛੋਲੀਆਂ ਛੋਲੇ ਤੇ ਪੂੜੀਆਂ ਤੂੰ ਬਣਾਈਆਂ ਨੇ ਨਾ ਉਹ ਅੱਜ ਮੈਨੂੰ ਛਕਾ। ਤੇ ਮਾਤ ਗੁਜਰ ਕੌਰ ਨੇ ਸਵਾਲ ਕੀਤਾ ਸੀ, ਬੇਟਾ ਗੋਬਿੰਦ ਰਾਏ ਬਾਲਕ ਇੱਕ ਹੋਵੇ ਪੁੱਤਰ ਇੱਕ ਹੋਵੇ ਤੇ ਮਾਵਾਂ ਦੋ ਕਿਵੇਂ ਹੋ ਸਕਦੀਆਂ ਨੇ। ਕਲਗੀਧਰ ਪਾਤਸ਼ਾਹ ਨੇ ਬੜਾ ਸੁੰਦਰ ਖੂਬਸੂਰਤ ਜਵਾਬ ਦਿੱਤਾ, ਕਹਿਣ ਲੱਗੇ ਮਾਂ ਜਿਸ ਤਰ੍ਹਾਂ ਅੱਖਾਂ ਦੋ ਹੁੰਦੀਆਂ ਨੇ ਪਰ ਦੋਨਾਂ ਵਿੱਚ ਜੋਤ ਇੱਕੋ ਹੁੰਦੀ ਹੈ, ਇਸੇ ਤਰ੍ਹਾਂ ਇੱਕ ਪੁੱਤਰ ਦੋ ਮਾਵਾਂ ਦੀ ਗੋਦ ਦੇ ਵਿੱਚ ਵੀ ਖੇਡ ਸਕਦਾ। ਕਲਗੀਧਰ ਪਾਤਸ਼ਾਹ ਨੇ ਪਿਆਰ ਜਿਤਾਇਆ। ਇੱਧਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਚਿੱਠੀਆਂ ਆਉਣੀਆਂ ਸ਼ੁਰੂ ਹੋਈਆਂ ਪੰਜਾਬ ਦੀ ਧਰਤੀ ਤੋਂ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਵੱਲ ਚਾਲੇ ਪਾਉਂਦੇ ਨੇ। ਤੇ ਕੁਛ ਸਮੇਂ ਬਾਅਦ ਜਿਸ ਵੇਲੇ ਕਲਗੀਧਰ ਪਾਤਸ਼ਾਹ ਪਰਿਵਾਰ ਆਇਆ, ਪਟਨੇ ਦੀ ਸੰਗਤ ਜਿਹੜੀ ਹੈ ਉਹ ਕਲਗੀਧਰ ਪਾਤਸ਼ਾਹ ਨੂੰ ਦਾਨਾਪੁਰ ਤੱਕ ਛੱਡਣ ਵਾਸਤੇ ਆਉਂਦੀ ਹੈ। ਇੱਥੇ ਇੱਕ ਬਿਰਧ ਮਾਤਾ ਨੇ ਖਿਚੜੀ ਬਣਾ ਕੇ ਹਾਂਡੀ ਦੇ ਵਿੱਚ ਕਲਗੀਧਰ ਪਾਤਸ਼ਾਹ ਨੂੰ ਭੇਟ ਕੀਤੀ ਹੈ। ਉੱਥੇ ਅੱਜ ਗੁਰਦੁਆਰਾ ਹਾਂਡੀ ਸਾਹਿਬ ਦੇ ਨਾਮ ਨਾਲ ਸ਼ੋਭਾਯਮਾਨ ਹੈ। ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਨੇ। ਜਿਸ ਵੇਲੇ ਇੱਥੇ ਦਾ ਵਾਤਾਵਰਨ ਦੇਖਿਆ, ਬੜੀ ਰਮਣੀਕ ਥਾਂ ਹੈ, ਸਤਲੁਜ ਦਰਿਆ ਵਗਦਾ ਪਿਆ, ਚਾਰੋਂ ਪਾਸੇ ਪਹਾੜੀਆਂ ਨੇ। ਸਤਿਗੁਰ ਪਾਤਸ਼ਾਹ ਦਾ ਸਮਾਂ ਬਚਪਨ ਦਾ ਇਸ ਧਰਤੀ ਦੇ ਉੱਪਰ ਬੀਤਿਆ। ਇੱਥੇ ਕਲਗੀਧਰ ਪਾਤਸ਼ਾਹ ਨੇ ਤੀਰ ਅੰਦਾਜ਼ੀ ਦੇ ਜ਼ੋਰ ਸਿੱਖੇ। ਇੱਥੇ ਕਲਗੀਧਰ ਪਾਤਸ਼ਾਹ ਨੇ ਘੋੜਸਵਾਰੀ ਸਿੱਖੀ। ਇਸ ਇੱਥੇ ਅਸਥਾਨ ਦੇ ਉੱਪਰ ਕਲਗੀਧਰ ਪਾਤਸ਼ਾਹ ਨੇ ਸਵਿਮਿੰਗ ਸਿੱਖੀ ਹੈ, ਤੈਰਨਾ ਸਿੱਖਿਆ। ਬਹੁਤ ਅੱਛੇ ਤੈਰਾਕੀ ਸਨ ਗੁਰੂ ਕਲਗੀਧਰ ਪਾਤਸ਼ਾਹ। ਇਸ ਧਰਤੀ ਦੇ ਉੱਪਰ ਸੰਸਕ੍ਰਿਤ ਦੀ ਵਿਦਿਆ ਲਈ ਅਰਬੀ ਫਾਰਸੀ ਸਿੱਖੀ ਹੈ ਤੇ ਸਮਾਂ ਆਯੂ 9 ਸਾਲ ਦੀ ਹੋਈ ਹੈ। ਜਿਸ ਵੇਲੇ ਔਰੰਗਜ਼ੇਬ ਨੇ ਫੈਸਲਾ ਕੀਤਾ ਕਿ ਸਾਰਿਆਂ ਨੂੰ ਇਸਲਾਮ ਦੇ ਝੰਡੇ ਹੇਠ ਲੈ ਆਓ, ਤੇ ਉਸਨੇ ਕਸ਼ਮੀਰ ਵਾਲੇ ਪਾਸੇ ਜਿਹੜਾ ਹੈ ਉਹ ਜ਼ੁਲਮ ਕਰਨੇ ਸ਼ੁਰੂ ਕੀਤੇ। ਉਹਦਾ ਖਿਆਲ ਸੀ, ਉਹਦਾ ਵਿਚਾਰ ਸੀ ਕਿ ਜੇ ਕਸ਼ਮੀਰ ਦੇ ਬ੍ਰਾਹਮਣਾਂ ਨੂੰ, ਕਸ਼ਮੀਰ ਦੇ ਉੱਚ ਜਾਤੀ ਬ੍ਰਾਹਮਣਾਂ ਨੂੰ ਆਪਣੇ ਝੰਡੇ ਥੱਲੇ ਲੈ ਆਉਂਦਾ ਗਿਆ ਤਾਂ ਸਾਰਾ ਹਿੰਦੁਸਤਾਨ ਹੀ ਜਿਹੜਾ ਹੈ ਉਹ ਹਿੰਦੂ ਜਨਤਾ ਜਿਹੜੀ ਹੈ ਉਹ ਸਾਰੀ ਜਿਹੜੀ ਹੈ ਇਸਲਾਮ ਦੇ ਝੰਡੇ ਥੱਲੇ ਆ ਜਾਏਗੀ। ਉਸਨੇ ਕਸ਼ਮੀਰ ਦੇ ਉੱਪਰ ਜ਼ੁਲਮ ਕਰਨੇ ਸ਼ੁਰੂ ਕੀਤੇ। ਪੰਡਿਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਡੈਪੂਟੇਸ਼ਨ ਜਿਹੜਾ ਜੱਥਾ ਜਿਹੜਾ ਉਹ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਪੁੱਜਦਾ ਹੈ। ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਫਰਿਆਦ ਕਰਦੇ ਨੇ ਤੇ ਬਾਲਕ ਗੋਬਿੰਦ ਰਾਏ ਨੂੰ ਜਿਸ ਵੇਲੇ ਗੱਲ ਪਤਾ ਲੱਗੀ ਤੇ ਬਾਲਕ ਗੋਬਿੰਦ ਰਾਏ ਨੇ ਇਹ ਗੱਲ ਕਹੀ, 9 ਸਾਲ ਦੀ ਆਯੂ ਸੱਚੇ ਪਾਤਸ਼ਾਹ ਤੁਹਾਡੇ ਤੋਂ ਵਰਗਾ ਮਹਾਂਪੁਰਸ਼, ਤੁਹਾਡੇ ਤੋਂ ਵਰਗਾ ਦਿਆਵਾਨ, ਤੁਹਾਡੇ ਤੋਂ ਵੱਡਾ ਇਹਨਾਂ ਦੀ ਬਾਂਹ ਫੜਨ ਵਾਲਾ ਹੋਰ ਕੌਣ ਹੋ ਸਕਦਾ ਤਪਸਵੀ, ਤੁਸੀਂ ਇਹਨਾਂ ਦੀ ਬਾਂਹ ਫੜੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪ ਦਿੱਲੀ ਵੱਲ ਸ਼ਹਾਦਤ ਦੇਣ ਦੇ ਵਾਸਤੇ ਜਾਂਦੇ ਨੇ ਤੇ ਬਾਲਕ ਗੋਬਿੰਦ ਰਾਏ ਨੂੰ ਇਹ ਵਚਨ ਕਰਦੇ ਨੇ ਜਾਣ ਤੋਂ ਪਹਿਲਾਂ, ਬਾਲਕ ਗੋਬਿੰਦ ਰਾਏ ਤੈਨੂੰ ਪਤਾ ਸ਼ਹਾਦਤ ਦਾ ਮਤਲਬ ਕੀ ਹੁੰਦਾ? ਇੱਕ ਬਾਪ ਇੱਕ ਬੱਚੇ ਦੇ ਉੱਪਰੋਂ ਬਾਪ ਦਾ ਸਾਇਆ ਉੱਠ ਜਾਣਾ, ਤੇਰੀ ਪਾਲਣਾ ਪੋਸਣਾ ਕਿਸ ਤਰ੍ਹਾਂ ਹੋਵੇਗੀ? ਅੱਗੋਂ ਬਾਲਕ ਗੋਬਿੰਦ ਰਾਏ ਜਵਾਬ ਦਿੰਦੇ ਨੇ, ਕਹਿਣ ਲੱਗੇ ਪਿਤਾ ਜੀ ਜਦ 9 ਸਾਲ ਦੀ ਆਯੂ ਸੀ, ਜਦ ਮੈਂ 9 ਮਹੀਨੇ ਦਾ ਸੀ ਉਸ ਵੇਲੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਮਾਤਾ ਦੇ ਗਰਭ ਦੇ ਵਿੱਚ ਮੇਰੀ ਪਾਲਣਾ ਪੋਸਣਾ ਕੀਤੀ ਸੀ। ਹੁਣ ਤਾਂ ਮੈਂ 9 ਸਾਲ ਦਾ ਹਾਂ, ਕੀ ਉਹ ਪਰਮ ਪਿਤਾ ਪਰਮਾਤਮਾ ਮੇਰੀ ਰੱਖਿਆ ਨਹੀਂ ਕਰੇਗਾ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਾਲਕ ਗੋਬਿੰਦ ਰਾਏ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦਿੱਤੀ ਹੈ ਤੇ ਆਪ ਦਿੱਲੀ ਵਾਲੇ ਪਾਸੇ ਸ਼ਹਾਦਤ ਦਾ ਜਾਮ ਪੀਣ ਜਾਂਦੇ ਨੇ। ਦਿੱਲੀ ਪਹੁੰਚ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ। 3 ਗੁਰਸਿੱਖ ਪਹਿਲਾਂ ਸ਼ਹੀਦ ਕੀਤੇ ਜਾਂਦੇ ਨੇ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ। ਭਾਈ ਮਤੀ ਦਾਸ ਨੂੰ ਦੇ ਆਰੇ ਨਾਲ ਚੀਰ ਕੇ ਸ਼ਹਾਦਤ ਦਾ ਜਾਮ ਦਿੱਤਾ ਜਾਂਦਾ, ਸ਼ਹੀਦ ਕੀਤਾ ਜਾਂਦਾ। ਭਾਈ ਮਤੀ ਦਾਸ ਇੱਕੋ ਬਚਨ ਕਹਿੰਦਾ ਜਿਸ ਵੇਲੇ ਜਲਾਦ ਆਖਰੀ ਖੁਆਇਸ਼ ਪੁੱਛਦਾ, ਮਤੀ ਦਾਸ ਤੇਰੇ ਜੀਵਨ ਦੀ ਕੋਈ ਆਖਰੀ ਖੁਆਇਸ਼ ਹੈ? ਤੇ ਮਤੀ ਦਾਸ ਇੱਕੋ ਗੱਲ ਕਹਿੰਦਾ, ਜਿਸ ਵੇਲੇ ਮੇਰੇ ਸਰੀਰ ਨੂੰ ਦੁਫਾਲ ਕਰਨ ਲੱਗੋ, ਆਰੇ ਨਾਲ ਚੀਰਨ ਲੱਗੋ, ਮੇਰਾ ਮੁੱਖ ਮੇਰੇ ਗੁਰੂ ਦੇ ਪਿੰਜਰੇ ਵੱਲ ਹੋਵੇ, ਕਿਉਂਕਿ ਜੇ ਗੁਰ ਛਿੜਕੇ ਤਾਂ ਮਿੱਠਾ ਲਾਗੇ, ਬਖਸ਼ੇ ਤਾਂ ਗੁਰ ਵਡਿਆਈ। ਭਾਈ ਦਿਆਲੇ ਨੂੰ ਦੇਗ ਵਿੱਚ ਉਬਾਲ ਕੇ ਸ਼ਹਾਦਤ ਦਾ ਜਾਮ ਦਿੱਤਾ ਜਾਂਦਾ। ਭਾਈ ਦਿਆਲਾ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ, ਇਹ ਪੰਚਮ ਪਿਤਾ ਗੁਰੂ ਅਰਜਨ ਦੇਵ ਮਹਾਰਾਜ, ਇੱਕ ਦਿਨ ਤੁਹਾਨੂੰ ਹਕੂਮਤ ਦੇ ਦੇਗ ਦੇ ਵਿੱਚ ਉਬਾਲਿਆ ਸੀ, ਅੱਜ ਤੁਹਾਡੇ ਸਿੱਖ ਨੂੰ ਉਬਾਲਿਆ ਜਾਣਾ, ਤੁਸੀਂ ਕਿਰਪਾ ਕਰਨੀ, ਰਹਿਮਤ ਕਰਨੀ, ਆਪਣੇ ਬਿਰਧ ਬਾਣੇ ਦੀ ਲਾਜ ਆਪ ਰੱਖ ਲੈਣੀ। ਭਾਈ ਦਿਆਲਾ ਦੇਗ ਵਿੱਚ ਉਬਲ ਕੇ ਸ਼ਹਾਦਤ ਦਾ ਜਾਮ ਪੀ ਜਾਂਦਾ।
ਭਾਈ ਸਤੀਦਾਸ ਨੂੰ ਰੂਹ ਵਿੱਚ ਲਪੇਟ ਕੇ ਸ਼ਹੀਦ ਕੀਤਾ ਜਾਂਦਾ। ਜਿਹੜੀ ਇਸਲਾਮ ਕੌਮ ਬੰਦੇ ਨੂੰ ਮਰਨ ਤੋਂ ਬਾਅਦ ਕਬਰ ਵਿੱਚ ਦਫਨਾਉਂਦੀ ਹੈ, ਅੱਗ ਨਹੀਂ ਲਾਉਂਦੀ, ਉਹ ਭਾਈ ਸਤੀਦਾਸ ਨੂੰ ਹਕੂਮਤ ਰੂਹ ਵਿੱਚ ਲਪੇਟ ਕੇ ਜਿਉਂਦੇ ਅੱਗ ਲਾ ਕੇ ਸ਼ਹਾਦਤ ਦਾ ਜਾਮ ਦਿੰਦੀ ਹੈ। ਰੂਹ ਵਿੱਚ ਲਪੇਟ ਕੇ ਅੱਗ ਲਾਉਣਾ ਇੱਕ ਤਸੀਆ ਹੈ, ਰੂਹ ਤੁਪਕੇ ਤੁਪਕੇ ਜਲਦੀ ਹੈ, ਮਾਸ ਤੁਪਕਾ ਤੁਪਕਾ ਛੱਲੀ ਛੱਲੀ ਹੋ ਕੇ ਜ਼ਮੀਨ ਦੇ ਉੱਪਰ ਡਿੱਗਦਾ, ਤਸੀਆ ਹੈ। ਤਿੰਨਾਂ ਗੁਰਸਿੱਖਾਂ ਦੀ ਸ਼ਹਾਦਤ ਹੁੰਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਦਿੱਲੀ ਦੇ ਚਾਂਦੀ ਚੌਂਕ ਵਿੱਚ ਸ਼ਹਾਦਤ ਦਾ ਜਾਮ ਦਿੱਤਾ ਜਾਂਦਾ। ਜਿਸ ਵੇਲੇ ਜਲਾਦ ਕਹਿੰਦਾ, ਦੇਖਿਆ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਡੇ ਤਿੰਨਾਂ ਸਾਥੀਆਂ ਨੂੰ ਸ਼ਹਾਦਤ ਦਾ ਜਾਮ ਦਿੱਤਾ, ਹੁਣ ਵੀ ਇਸਲਾਮ ਕਬੂਲ ਕਰ ਲਵੋ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜਲਾਦ ਤੈਨੂੰ ਪਤਾ ਨਹੀਂ, ਕਾਜੀ ਤੈਨੂੰ ਪਤਾ ਨਹੀਂ, ਜਿਸ ਦੇ ਸਟੂਡੈਂਟ ਪੇਪਰ ਵਿੱਚ ਪਾਸ ਹੋ ਜਾਣ ਉਹ ਟੀਚਰ ਕਿਸ ਤਰ੍ਹਾਂ ਫੇਲ ਹੋ ਸਕਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਤਿੰਨ ਆਪਸ਼ਨ ਤੇ ਕਹਿੰਦੇ, ਕਰਾਮਾਤ ਦਿਖਾਓ। ਕਹਿੰਦੇ ਕਰਾਮਾਤ ਕਹਿਰ ਦਾ ਨਾਮ ਹੈ। ਕਹਿੰਦੇ ਧਰਮ ਤਬਦੀਲ ਕਰ ਲਓ, ਇਸਲਾਮ ਕਬੂਲ ਕਰ ਲਓ। ਕਹਿੰਦੇ ਨਹੀਂ, ਇਹ ਵੀ ਨਹੀਂ ਹੋ ਸਕਦਾ। ਤੀਜਾ ਆਪਸ਼ਨ ਤੇ ਕਹਿੰਦੇ, ਫਿਰ ਸ਼ਹਾਦਤ ਵਾਸਤੇ ਤਿਆਰ ਹੋ ਜਾਓ। ਕਹਿੰਦੇ ਇਹ ਤਾਂ ਮੈਂ ਅਨੰਦਪੁਰ ਦੀ ਧਰਤੀ ਤੋਂ ਚੱਲਿਆ ਸੀ, ਤਾਂ ਮੈਂ ਸੋਚ ਕੇ ਆਇਆ ਸੀ। ਲਿਖਿਆ ਕਿਸੇ ਨੇ ਬੜਾ ਸ਼ਾਨਦਾਰ, ਕਹਿੰਦਾ, ਸੁਣਾ ਹੈ ਆਜ ਮਖਤਲ ਮੇ ਹਮਾਰਾ ਇਮਤਿਹਾ ਹੋਗਾ, ਉਧਰ ਗਰਦਨ ਝੁਕੀ ਹੋਗੀ, ਇਧਰ ਖੰਜਰ ਰਵਾਂ ਹੋਗਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹਾਦਤ ਦਾ ਜਾਮ ਪੀਂਦੇ ਨੇ। ਤੇ ਕਿਸੇ ਨੇ ਬੜਾ ਸ਼ਾਨਦਾਰ ਲਿਖਿਆ, ਕਹਿੰਦਾ, ਸ਼ਹੀਦ ਕੀ ਜੋ ਮੌਤ ਹੈ ਵੋ ਕੌਮ ਕੀ ਹਯਾਤ ਹੈ। ਹਯਾਤ ਕਹਿੰਦੇ ਅੰਮ੍ਰਿਤ ਨੂੰ। ਕਹਿੰਦੇ ਸ਼ਹੀਦ ਦੀ ਮੌਤ ਅੰਮ੍ਰਿਤ ਦਾ ਕੰਮ ਕਰਦੀ ਹੈ। ਸ਼ਹੀਦ ਕੀ ਜੋ ਮੌਤ ਹੈ ਵੋ ਕੌਮ ਕੀ ਹਯਾਤ ਹੈ, ਹਯਾਤ ਵੀ ਹਯਾਤ ਹੈ, ਅੰਮ੍ਰਿਤ ਤਾਂ ਅੰਮ੍ਰਿਤ ਹੈ ਹੀ, ਹਯਾਤ ਵੀ ਹਯਾਤ ਹੈ ਔਰ ਮੌਤ ਵੀ ਹਯਾਤ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸ਼ੀਸ਼ ਨੂੰ ਧੜ ਨਾਲ ਜੁਦਾ ਕਰਤਾ। ਗੁਰਸਿੱਖ ਭਾਈ ਲੱਖੀ ਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਧੜ ਨੂੰ ਚੁੱਕਦੇ ਨੇ। ਆਪਣੇ ਘਰ ਰਕਾਬਗੰਜ ਰਾਏ ਸਿੰਘਾਂ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ, ਉੱਥੇ ਲਿਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਧੜ ਦਾ ਸੰਸਕਾਰ ਕਰਦਾ ਹੈ। ਜਿਸਦੇ ਉੱਪਰ ਚਾਦਰ ਵਿਛਾ ਕੇ ਉੱਥੇ ਸੰਸਕਾਰ ਕਰਦਾ ਹੈ। ਆਪਣੀ ਘਰਵਾਲੀ ਨੂੰ ਕਹਿੰਦਾ, ਭੋਲੀਏ ਆ, ਅੱਜ ਸਮਾਂ ਆ ਗਿਆ, ਆਪਣੇ ਗੁਰੂ ਦੀ ਅਜ਼ਮਤ ਨੂੰ ਸਮਝੀਏ, ਸੰਸਕਾਰ ਕਰੀਏ, ਸੇਵਾ ਸੰਭਾਲੀਏ। ਆਪਣੇ ਘਰ ਨੂੰ ਸੁਣੇ ਸਮਾਨ ਅੱਗ ਲਾ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਘਰ ਦਾ ਸੰਸਕਾਰ ਕੀਤਾ ਜਾਂਦਾ। ਕੋਈ ਛੋਟੀ ਮੋਟੀ ਹਸਤੀ ਨਹੀਂ, ਬਹੁਤ ਵੱਡੀ ਹਸਤੀ ਹੈ ਭਾਈ ਲੱਖੀ ਸ਼ਾਹ। ਗੌਰਮੈਂਟ ਕੰਟਰੈਕਟਰ ਹੈ, 10,000 ਗੱਡਾ ਇਹਦੇ ਕੋਲ ਹੈ, 20,000 ਬਲਦ ਹੈ, ਕਿੰਨੀ ਵੱਡੀ ਥਾਂ ਹੋਏਗੀ, ਕਿੰਨੇ ਨੌਕਰ ਚਾਕਰ ਹੋਣਗੇ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਧੜ ਦੀ ਸੰਸਕਾਰ ਆਪਣੇ ਘਰ ਨੂੰ ਸਣੇ ਸਮਾਨ ਅੱਗ ਲਾ ਕੇ ਕਰਦਾ। ਇੱਧਰ ਭਾਈ ਜੇਤਾ ਸ਼ੀਸ਼ ਲੈ ਕੇ ਕਿਰਤਪੁਰ ਸਾਹਿਬ ਦੀ ਧਰਤੀ ਤੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਮਾਤਾ ਗੁਜਰ ਕੌਰ ਕਿਰਤਪੁਰ ਸਾਹਿਬ ਦੀ ਧਰਤੀ ਤੇ ਸੰਗਤ ਦੇ ਨਾਲ ਆਉਂਦੇ ਨੇ। ਜਿਸ ਵੇਲੇ ਭਾਈ ਜੇਤਾ ਪੁੱਜਦਾ, ਉਸ ਵੇਲੇ ਨਿੰਮ ਦੇ ਪੱਤਿਆਂ ਵਿੱਚ ਸ਼ੀਸ਼ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਖੂਨ ਦੇ ਨਾਲ ਲੱਥ-ਪੱਥ ਲਿਬੜਿਆ ਹੋਇਆ। ਸ਼ਾਮ ਦਾ ਸਮਾਂ, ਸੂਰਜ ਡੁੱਬਣ ਲੱਗਾ ਤੇ ਮਾਤ ਗੁਜਰ ਕੌਰ ਨੇ ਆਪਣੀ ਝੋਲੀ ਵਿੱਚ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ੀਸ਼ ਪਾਇਆ ਤੇ ਬਾਲਕ ਗੋਬਿੰਦ ਰਾਏ ਨੇ ਇਹ ਗੱਲ ਕਹੀ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਜਬ ਤੇ ਘਟੀ ਪਾਤਸ਼ਾਹੀ ਦਿੱਲੀ ਤਬ ਤੇ ਤੁਰਕ ਕਲਾ ਪਈ ਢਿੱਲੀ। ਹੁਣ ਹਕੂਮਤ ਦਾ ਅੰਤ ਹੋਏਗਾ, ਹੁਣ ਜਿਹੜਾ ਉਹ ਦਿੱਲੀ ਸਰਕਾਰ ਦਾ ਅੰਤ ਹੋਏਗਾ। ਤੇ ਅਰਦਾਸ ਕੀਤੀ ਸੀ ਮਾਤ ਗੁਜਰ ਕੌਰ ਨੇ ਉਸ ਵੇਲੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਸ ਤਰ੍ਹਾਂ ਤੁਹਾਡੀ ਸਿੱਖੀ ਕੇਸਾਂ ਸਵਾਸਾਂ ਸਭ ਨਿਭ ਗਈ ਹੈ, ਕਿਰਪਾ ਕਰਨਾ, ਰਹਿਮਤ ਕਰਨਾ, ਮੇਰੀ ਵੀ ਸਿੱਖੀ ਜਿਹੜੀ ਹੈ ਉਹ ਕੇਸਾਂ ਸਵਾਸਾਂ ਸੰਗ ਨਿਭਾਵੇ। ਇਹ ਅਰਦਾਸ ਸੀ ਮਾਤ ਗੁਜਰ ਕੌਰ ਦੀ। ਇਹ ਪੂਰਨੇ ਸਨ ਸਾਡੀਆਂ ਮਾਤਾਵਾਂ ਲਈ, ਭੈਣਾਂ ਲਈ, ਜਿਹੜੇ ਗੁਰੂ ਤੇਗ ਬਹਾਦਰ ਮਾਤ ਗੁਜਰ ਕੌਰ ਨੇ ਉਸ ਵੇਲੇ ਪਾਏ। ਇੱਧਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਤਿਆਰੀਆਂ ਸ਼ੁਰੂ ਕੀਤੀਆਂ ਨੇ। ਉਹਨਾਂ ਨੇ ਇਹ ਬਚਨ ਕਹੇ, ਹਕੂਮਤ ਇਹ ਗੱਲ ਕਹਿੰਦੀ ਹੈ, ਕੋਈ ਆਪਣੇ ਘਰ ਦੇ ਵਿੱਚ ਢੋਲ ਨਹੀਂ ਵਜਾ ਸਕਦਾ, ਮੈਂ ਇਸ ਅਨੰਦਪੁਰ ਦੀ ਧਰਤੀ ਦੇ ਉੱਪਰ ਰਣਜੀਤ ਨਗਾਲੇ ਵਜਾਵਾਂਗਾ। ਰਣਜੀਤ ਨਗਾਲੇ ਦੀ ਸਿਰਜਣਾ ਕੀਤੀ ਗਈ, ਰਣਜੀਤ ਨਗਾਲਾ ਵਜਾਇਆ ਜਾਂਦਾ। ਹਕੂਮਤ ਇਹ ਗੱਲ ਕਹਿੰਦੀ ਹੈ, ਕੋਈ ਝੰਡਾ ਨਹੀਂ ਚੁੱਕ ਸਕਦਾ, ਝੰਡਾ ਲੈ ਕੇ ਨਹੀਂ ਚੱਲ ਸਕਦਾ, ਮੈਂ ਨਿਸ਼ਾਨ ਸਾਹਿਬ ਚਲਾਵਾਂਗਾ। ਇਹ ਨਗਾਲੇ ਤੇ ਨਿਸ਼ਾਨ ਸਾਹਿਬ ਇੱਕ ਫਰੀਡਮ ਸੁਤੰਤਰ ਰਾਜ ਦੇ ਚਿੰਨ੍ਹ ਹੋਇਆ ਕਰਦੇ ਸਨ। ਕਲਗੀਧਰ ਪਾਤਸ਼ਾਹ ਨੇ
ਇਹ ਬਚਨ ਕਹੇ ਕੋਈ ਆਪਣੇ ਘਰ ਦੇ ਬਾਹਰ ਚਬੂਤਰਾ ਨਹੀਂ ਬਣਾ ਸਕਦਾ, ਮੈਂ ਤਖ਼ਤ ਬਣਾਵਾਂਗਾ, ਅਕਾਲ ਤਖ਼ਤ ਦੀ ਸਿਰਜਣਾਵਾਂ ਕੀਤੀਆਂ, ਕੇਸਗੜ੍ਹ ਸਾਹਿਬ ਬਣਾਇਆ, ਲੋਹਗੜ੍ਹ ਬਣਾਇਆ, ਨਿਰਮੋਹਗੜ੍ਹ ਬਣਾਇਆ, ਕਿਲੇ ਬਣਾਏ। ਕਲਗੀਧਰ ਪਾਤਸ਼ਾਹ ਨੇ ਇਹ ਬਚਨ ਕਹੇ ਕੋਈ ਆਪਣੇ ਘਰ ਦੇ ਵਿੱਚ ਗੋਲਾ ਨਹੀਂ ਰੱਖ ਸਕਦਾ, ਹਕੂਮਤ ਇਹ ਗੱਲ ਕਹਿੰਦੀ ਹੈ, ਪਰ ਮੈਂ ਆਪਣੇ ਸਿੱਖਾਂ ਨੂੰ ਘੋੜੇ ਦਾ ਸ਼ਾਹ ਸਵਾਰ ਬਣਾਵਾਂਗਾ। ਹਕੂਮਤ ਇਹ ਗੱਲ ਕਹਿੰਦੀ ਹੈ ਕੋਈ ਟੋਪੀ ਨਹੀਂ ਪਹਿਨ ਸਕਦਾ, ਮੇਰੇ ਸਿੱਖ ਸ਼ਸਤਰ ਧਾਰੀ ਹੋਣਗੇ, ਮੇਰੇ ਸਿੱਖ ਘੋੜ ਸਵਾਰੀ ਕਰਨਗੇ। ਕਲਗੀਧਰ ਪਾਤਸ਼ਾਹ ਨੇ ਇਹ ਬਚਨ ਕਹੇ, ਨੌਜਵਾਨਾਂ ਨੇ ਆਪਣੀਆਂ ਜਵਾਨੀਆਂ ਭੇਟ ਕੀਤੀਆਂ। ਸਮਾਂ ਬੀਤਿਆ, ਕਲਗੀਧਰ ਪਾਤਸ਼ਾਹ ਪੌਂਟੇ ਸਾਹਿਬ ਦੀ ਧਰਤੀ ਤੇ ਆਉਂਦੇ। ਜਿਸ ਵੇਲੇ ਪੌਂਟੇ ਸਾਹਿਬ ਦੀ ਧਰਤੀ ਤੇ ਆਏ, ਰਾਜਾ ਮੇਰਨੀ ਪ੍ਰਕਾਸ਼ ਦੀ ਬੇਨਤੀ ਦੇ ਉੱਪਰ ਨਾਭਾ ਰਿਆਸਤ ਵਿੱਚ ਆਉਂਦੇ ਨੇ, ਪੌਂਟੇ ਸਾਹਿਬ ਰੁਕਦੇ ਨੇ। ਜਿਸ ਅਸਥਾਨ ਦੇ ਉੱਪਰ ਪੈਰ ਟਿਕਾਇਆ, ਨਾਂ ਰੱਖਿਆ ਗਿਆ ਪੌਂਟਾ ਸਾਹਿਬ। ਕਲਗੀਧਰ ਪਾਤਸ਼ਾਹ ਨੇ ਇਸ ਪੌਂਟੇ ਦੀ ਧਰਤੀ ਦੇ ਉੱਪਰ ਜਾਪ ਸਾਹਿਬ ਦੀ ਰਚਨਾ ਕੀਤੀ ਹੈ। ਰਮਣੀਕ ਸਥਾਨ ਜਾਣ ਕੇ ਜਿਹਨਾਂ ਕਲਗੀਧਰ ਪਾਤਸ਼ਾਹ ਨੂੰ ਆਪਾਂ ਬਹੁਤੇ ਇਤਿਹਾਸਕਾਰ ਸਾਡੇ ਇਹੀ ਗੱਲ ਕਰਦੇ ਨੇ ਕਿ ਕਲਗੀਧਰ ਪਾਤਸ਼ਾਹ ਤਾਂ ਮਾਰ ਤਾੜ ਕਰਨ ਵਾਲੇ ਗੁਰੂ ਨੇ, ਯੁੱਧ ਲੜਨ ਵਾਲੇ ਨੇ, ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ। ਇਸੇ ਅਸਥਾਨ ਦੇ ਉੱਪਰ ਬੈਠ ਕੇ ਕਲਗੀਧਰ ਪਾਤਸ਼ਾਹ ਨੇ ਜਾਪ ਸਾਹਿਬ ਦੀ ਬਾਣੀ ਰਚੀ ਹੈ। ਇਸੇ ਅਸਥਾਨ ਦੇ ਉੱਪਰ ਬੈਠ ਕੇ ਤਾਂ ਪ੍ਰਸਾਦ ਸਵੀਏ ਲਿਖਿਆ, ਇਸੇ ਅਸਥਾਨ ਦੇ ਉੱਪਰ ਬੈਠ ਕੇ ਅਕਾਲ ਉਸਤਤ ਦੀ ਬਾਣੀ ਲਿਖੀ ਹੈ, ਇਸੇ ਅਸਥਾਨ ਦੇ ਉੱਪਰ ਜਿਸ ਵੇਲੇ ਕਲਮ ਚੱਕੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਦੇ ਵਿੱਚ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਕਲਗੀਧਰ ਪਾਤਸ਼ਾਹ ਉਸਤਤ ਕਰਿਆ ਕਰਦੇ ਸਨ। ਜਿਸ ਵੇਲੇ ਰਾਜਾ ਭੀਮ ਚੰਦ ਨੂੰ ਪਤਾ ਲੱਗਿਆ ਕਲਗੀਧਰ ਪਾਤਸ਼ਾਹ ਇਸ ਧਰਤੀ ਤੇ ਆਏ ਨੇ, ਦਰਸ਼ਨ ਕਰਨ ਲਈ ਆਉਂਦਾ, ਸਫੇਦ ਹਾਥੀ ਪ੍ਰਸਾਦੀ ਹਾਥੀ ਕਲਗੀਧਰ ਪਾਤਸ਼ਾਹ ਦੇ ਕੋਲ ਹੈ, ਚਵਰ ਹੋ ਰਿਹਾ, ਸ਼ਾਨੋ ਸ਼ੌਕਤ ਦੇਖਦਾ, ਸਿਪਾਹੀ ਨਾਲ ਨੇ, ਤੇ ਕਲਗੀਧਰ ਪਾਤਸ਼ਾਹ ਨੂੰ ਚਿੱਠੀ ਲਿਖਦਾ, ਕਹਿੰਦਾ ਸੱਚੇ ਪਾਤਸ਼ਾਹ ਮੈਂ ਇਸ ਅਸਥਾਨ ਤੋਂ ਲੰਘਣਾ ਚਾਹੁੰਦਾ ਤੇ ਮੇਰੇ ਪੁੱਤਰ ਦਾ ਵਿਆਹ ਹੈ, ਮੈਂ ਆਪਣੀ ਸੈਨਾ ਨੂੰ ਲੈ ਕੇ ਇਸ ਅਸਥਾਨ ਤੋਂ ਜਾਣਾ ਚਾਹੁੰਦਾ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਤੈਨੂੰ ਤੇ ਤੇਰੇ ਕੁਛ ਸਾਥੀਆਂ ਨੂੰ ਇੱਥੋਂ ਜਾਣ ਦੀ ਇਜਾਜ਼ਤ ਹੈ, ਤੇਰੀ ਸੈਨਾ ਨੂੰ ਜਾਣ ਦੀ ਇਜਾਜ਼ਤ ਨਹੀਂ ਹੈ। ਤੇ ਕਹਿੰਦਾ ਫਿਰ ਮੈਂ ਆਪਣੀ ਤਲਵਾਰ ਦੇ ਜੋਹਰ ਦੇ ਨਾਲ, ਤਾਕਤ ਦੇ ਨਾਲ ਇਸ ਅਸਥਾਨ ਤੋਂ ਲੰਘ ਕੇ ਦਿਖਾਵਾਂਗਾ। ਤੇ ਕਲਗੀਧਰ ਪਾਤਸ਼ਾਹ ਉਹਦੀ ਚਿੱਠੀ ਦਾ ਜਵਾਬ ਦਿੰਦੇ ਨੇ, ਕਹਿੰਦੇ ਰਾਜਾ ਭੀਮ ਚੰਦ ਪੁੱਤਰ ਦੇ ਵਿਆਹ ਤੇ ਜਾ ਰਿਹਾ, ਜੇ ਇਧਰੋਂ ਲੰਘੇ ਇੱਕ ਜ਼ਿਆਰਤ ਇੱਥੇ ਤੇਰੇ ਵਾਸਤੇ ਤਿਆਰ ਹੈ, ਜਿੱਥੇ ਥਾਲੀਆਂ ਦੀ ਥਾਂ ਤੇ ਢਾਲਾਂ ਹਨ, ਜਿੱਥੇ ਲੱਡੂਆਂ ਦੀ ਥਾਂ ਤੇ ਗੋਲੇ ਹਨ, ਜਿੱਥੇ ਜਲੇਬੀਆਂ ਦੀ ਥਾਂ ਤੇ ਛੂਬਦੇ ਹੋਏ ਤੀਰ ਨਿਕਲਦੇ ਪਏ ਨੇ, ਰਾਜਾ ਭੀਮ ਚੰਦ ਇਧਰੋਂ ਲੰਘ, ਤੀਰਾਂ ਦੇ ਨਾਲ ਤਲਵਾਰਾਂ ਦੇ ਨਾਲ ਤੇਰਾ ਇੱਥੇ ਸਵਾਗਤ ਕੀਤਾ ਜਾਵੇਗਾ। ਭੰਗਾਣੀ ਦਾ ਯੁੱਧ ਇਸ ਅਸਥਾਨ ਤੇ ਹੁੰਦਾ ਹੈ। ਰਾਜਾ ਹਰੀਚੰਦ ਕਲਗੀਧਰ ਪਾਤਸ਼ਾਹ ਦੇ ਨਾਲ ਸਿੱਧੀ ਟੱਕਰ ਲੈਣ ਵਾਸਤੇ ਆਉਂਦਾ ਹੈ। ਰਾਜਾ ਹਰੀਚੰਦ ਨੂੰ ਕਲਗੀਧਰ ਪਾਤਸ਼ਾਹ ਕਹਿੰਦੇ, ਰਾਜਾ ਹਰੀਚੰਦ ਤੂੰ ਬੜਾ ਨਿਸ਼ਾਨਚੀ ਹੈ, ਤੂੰ ਆਪਣਾ ਵਾਰ ਪਹਿਲਾਂ ਕਰ ਲੈ, ਇਹ ਨਾ ਕਹੀ ਕਿ ਕਲਗੀਧਰ ਪਾਤਸ਼ਾਹ ਨੇ ਤੈਨੂੰ ਵਾਰ ਕਰਨ ਦਾ ਮੌਕਾ ਨਹੀਂ ਦਿੱਤਾ। ਇੱਕ ਵਾਰ ਕੀਤਾ, ਦੋ ਵਾਰ ਕੀਤੇ, ਤੀਜਾ ਵਾਰ ਕੀਤਾ, ਕਲਗੀਧਰ ਪਾਤਸ਼ਾਹ ਦੀ ਪੇਟੀ ਚ ਵਜਿਆ ਤੇ ਕਲਗੀਧਰ ਪਾਤਸ਼ਾਹ ਨੇ ਇੱਕੋ ਵਾਰ ਦੇ ਨਾਲ ਰਾਜਾ ਹਰੀਚੰਦ ਹੜੂਬੀਆਂ ਨੂੰ ਜ਼ਮੀਨ ਦੇ ਉੱਪਰ ਡਿਗਾ ਦਿੱਤਾ। ਕਲਗੀਧਰ ਪਾਤਸ਼ਾਹ ਦੀ ਜਿੱਤ ਹੋਈ। ਇਸੇ ਅਸਥਾਨ ਦੇ ਉੱਪਰ ਜਿਸ ਵੇਲੇ ਭੰਗਾਣੀ ਦਾ ਯੁੱਧ ਹੋਇਆ, ਪੀਰ ਬੁੱਧੂ ਸ਼ਾਹ ਜੀ ਆਪਣੇ ਕਈ ਸੌ ਮੁਰੀਦ ਤੇ ਆਪਣੇ ਪੁੱਤਰਾਂ ਨੂੰ ਲੈ ਕੇ ਕਲਗੀਧਰ ਪਾਤਸ਼ਾਹ ਦੇ ਕੋਲ ਆਏ ਸਨ। ਇਸ ਯੁੱਧ ਦੇ ਵਿੱਚ ਪੀਰ ਬੁੱਧੂ ਸ਼ਾਹ ਯੁੱਧ ਕਰਨ ਦੀ ਇਜਾਜ਼ਤ ਮੰਗਦਾ ਹੈ। ਦੋ ਪੁੱਤਰ ਸ਼ਹੀਦ ਹੁੰਦੇ ਨੇ, ਕਈ ਮੁਰੀਦ ਸ਼ਹੀਦ ਹੁੰਦੇ ਨੇ, ਤੇ ਕਮਾਲ ਦੀ ਗੱਲ ਹੈ ਇਸ ਯੁੱਧ ਦੇ ਵਿੱਚ ਕੌਣ ਕੌਣ ਲੜਿਆ ਇਤਿਹਾਸਕਾਰਾਂ ਨੇ ਲਿਖਿਆ, ਕਹਿੰਦੇ ਹਲਵਾਈ ਲੜਿਆ, ਮੱਝਾਂ ਚਾਰਨ ਵਾਲਾ ਮਾਹੀ ਲੜਿਆ, ਕਿਰਪਾਲ ਚੰਦ ਆਣ ਕੇ ਕਮਾਨ ਬਾਨ ਤਾਨ ਕੇ ਕੀਓ ਸੋ ਯੁੱਧ ਜਾਣ ਕੇ ਭਲੀ ਪਈ ਮੱਝਾਂ ਚਾਰਨ ਵਾਲਾ ਮਾਹੀ ਲੜਿਆ, ਇੱਕ ਹਲਵਾਈ ਲੜਦਾ ਪਿਆ, ਕਿਰਪਾਲ ਚੰਦ ਉਦਾਸੀ ਲੜਦਾ ਪਿਆ, ਜਿਹਨੇ ਆਪਣੇ ਤੁਚਕੇ ਦੇ ਨਾਲ ਦੁਸ਼ਮਣਾਂ ਦੇ ਸਿਰ ਇਹੋ ਫੇ ਨੇ ਜਿਵੇਂ ਕੋਈ ਵੇਲ ਨਾਲ ਲੱਗੇ ਹੋਏ ਕੱਦੂ ਨੂੰ ਤੋੜ ਲੈਂਦਾ। ਪੀਰ ਬੁੱਧੂ ਸ਼ਾਹ ਦੇ ਦੋ ਪੁੱਤਰ ਸ਼ਹੀਦ ਹੋਏ ਤੇ ਸ਼ਹਾਦਤ ਤੋਂ ਬਾਅਦ ਕਲਗੀਧਰ ਪਾਤਸ਼ਾਹ ਪੌਂਟੇ ਦੀ ਧਰਤੀ ਤੇ ਬੈਠੇ ਨੇ, ਆ ਕੇ ਜਾਣ ਦੀ ਇਜਾਜ਼ਤ ਹੁੰਦਾ। ਕਹਿੰਦਾ ਸੱਚੇ ਪਾਤਸ਼ਾਹ ਯੁੱਧ ਵਿੱਚ ਤੁਹਾਡੀ ਜਿੱਤ ਹੋਈ ਹੈ, ਮੈਨੂੰ ਜਾਣ ਦੀ ਇਜਾਜ਼ਤ ਦਿਓ। ਕਲਗੀਧਰ ਪਾਤਸ਼ਾਹ ਕਹਿੰਦੇ ਪੀਰ ਜੀ ਪੁੱਤਰ ਮਰਵਾ ਆਇਓ, ਸ਼ਹਾਦਤ ਭਰਾ ਸ਼ਹੀਦ ਹੋ ਗਏ ਨੇ, ਮੁਰੀਦ ਸ਼ਹੀਦ ਹੋ ਗਏ ਨੇ, ਕੁਛ ਮੰਗ ਲਓ। ਕਹਿੰਦਾ ਸੱਚੇ ਪਾਤਸ਼ਾਹ ਤੁਹਾਡੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚ ਬੜਾ ਕੁਛ ਹੈ।
ਕੱਲੀ ਤਾਂ ਪਾਤਸ਼ਾਹ ਕਹਿਣ ਲੱਗੇ ਪੀਰ ਜੀ ਕੁਛ ਮੰਗ ਲਵੋ ਤੇ ਕਹਿਣ ਲੱਗੇ ਸੱਚੇ ਪਾਤਸ਼ਾਹ ਜੇ ਤਰੁੱਠ ਗਏ ਹੋ ਤੇ ਬਖਸ਼ਿਸ਼ ਕਰੋ ਰਹਿਮਤ ਕਰੋ ਜਿਸ ਕੰਘੇ ਨਾਲ ਤੁਸੀਂ ਆਪਣੇ ਕੇਸ ਸਵਾਰ ਰਹੇ ਹੋ ਇਹ ਕੰਘਾ ਕੇਸਾਂ ਸਮੇਤ ਮੈਨੂੰ ਦੇ ਦਿਓ। ਕਲਗੀਧਰ ਪਾਤਸ਼ਾਹ ਨੇ ਕੰਘਾ ਕੇਸ ਤੇ ਅੱਧੀ ਦਸਤਾਰ ਪੀਰ ਬੁੱਧੂ ਸ਼ਾਹ ਨੂੰ ਦਿੱਤੀ ਹੈ ਤੇ ਜਿਸ ਵੇਲੇ ਘਰ ਆਇਆ ਤੇ ਆ ਕੇ ਬੇਗਮ ਨਸੀਰਾ ਨੇ ਸਵਾਲ ਕੀਤਾ ਸਾਰਾ ਪਿੰਡ ਇਕੱਠਾ ਹੈ ਕਹਿਣ ਲੱਗਾ ਪੀਰ ਜੀ ਪੁੱਤਰ ਮਰਵਾ ਆਏ ਹੋ ਭਰਾ ਸ਼ਹੀਦ ਕਰਾ ਆਏ ਹੋ ਮੁਰੀਦ ਸ਼ਹੀਦ ਕਰਾ ਲਏ ਲੱਭਿਆ ਕੀ ਹੈ ਕੀ ਲੈ ਕੇ ਆਏ ਹੋ ਕਲਗੀਧਰ ਪਾਤਸ਼ਾਹ ਦੇ ਕੋਲੋਂ ਤੇ ਅੱਗੋਂ ਕਹਿੰਦਾ ਪੀਰ ਬੁੱਧੂ ਸ਼ਾਹ ਕਹਿੰਦਾ ਬੋਲੀਏ ਆਹ ਦੇਖ ਇਹ ਕੰਘਾ ਲੈ ਕੇ ਆਇਆ ਹੱਦ ਉੱਪਰ ਕੰਘਾ ਰੱਖਿਆ ਉਹ ਕੇਸ ਰੱਖੇ ਜਿਸ ਵਿੱਚ ਕਲਗੀਧਰ ਪਾਤਸ਼ਾਹ ਦੇ ਕੇਸ ਆਏ ਹੋਏ ਸਨ ਕਹਿੰਦਾ ਆਹ ਦੇਖ ਬੋਲੀਏ ਆਹ ਕੰਘਾ ਲੈ ਕੇ ਆਇਆ ਅੱਧੀ ਦਸਤਾਰ ਲੈ ਕੇ ਆਇਆ ਕਹਿੰਦਾ ਦੋ ਪੁੱਤਰ ਮਰਵਾ ਆਇਓ ਦੋ ਪੁੱਤਰ ਮਰਵਾਉਣ ਦੇ ਬਦਲੇ ਇਹ ਕੰਘਾ ਲੈ ਕੇ ਆਇਓ ਕਹਿੰਦੇ ਹਾਂ ਬੋਲੀਏ ਆਹ ਸੌਦਾ ਮੈਨੂੰ ਸਸਤਾ ਮਿਲ ਗਿਆ ਦੋ ਪੁੱਤਰ ਕੀ ਕੋਈ ਦੋ ਜਹਾਨ ਵਾਰ ਕੇ ਕਵੇ ਨਾ ਕਿ ਕਲਗੀਧਰ ਪਾਤਸ਼ਾਹ ਦੀ ਨਿਸ਼ਾਨੀ ਲੈ ਲਈ ਹੁੰਦੀ ਤਾਂ ਮੈਂ ਦੋ ਜਹਾਨ ਵਾਰ ਕੇ ਵੀ ਕਲਗੀਧਰ ਪਾਤਸ਼ਾਹ ਦੀ ਨਿਸ਼ਾਨੀ ਲੈ ਲਾ ਕਹਿੰਦਾ ਦੀਨ ਤਾਂ ਦੁਨੀਆਂ ਦੋਨੋਂ ਬੰਧੇ ਅੰਦਰ ਜ਼ੁਲਫ ਪਿਆਰੇ ਉਸਦੇ ਇੱਕ ਇੱਕ ਤਾਰ ਜ਼ੁਲਫ ਦੇ ਉੱਤੇ ਮੈਂ ਦੋਨੋਂ ਆਲਮ ਵਾਰੇ ਕਹਿੰਦੇ ਬੋਲੀਏ ਖੁਦਾ ਕਸਮ ਖੁਦਾ ਦੇ ਰੂਪ ਦਾ ਜਲਾਲ ਹੈ ਜਿਸਨੇ ਵੇਖਣਾ ਗੁਰੂ ਗੋਬਿੰਦ ਵੇਖ ਲਏ ਕਹਿੰਦਾ ਖੁਦਾ ਕਸਮ ਉਹ ਈਦ ਦਾ ਹਿਲਾਲ ਉਹ ਸਾਹਿਬੇ ਬਾ ਕਮਾਲ ਹੈ ਜਿਸਨੇ ਵੇਖਣਾ ਗੁਰੂ ਗੋਬਿੰਦ ਵੇਖ ਲਏ ਬੇਗਮ ਤੇਰੀਆਂ ਅੱਖਾਂ ਵਿੱਚ ਹੰਝੂ ਸ਼ੋਭਦੇ ਨਹੀਂ ਗੁੰਚੇ ਤੇਰੀ ਬਹਾਰ ਦੇ ਗੁਲਜ਼ਾਰ ਬਣ ਗਏ ਜਿਹਨਾਂ ਮੋਤੀਆਂ ਲਈ ਤੂੰ ਮੋਤੀ ਲੁਟਾ ਰਹੀ ਉਹ ਮੋਤੀ ਕਲਗੀਧਰ ਦੇ ਪਾਤਸ਼ਾਹ ਦੇ ਹਾਰ ਦਾ ਸ਼ਿੰਗਾਰ ਬਣ ਗਏ ਕਹਿੰਦਾ ਬੇਗਮ ਇਹ ਹੰਝੂ ਤੇਰੀ ਅੱਖਾਂ 'ਚ ਨਹੀਂ ਸ਼ੋਭਦੇ ਪੀਰ ਬੁੱਧੂ ਸ਼ਾਹ ਦੀ ਕੁਰਬਾਨੀ ਨੂੰ ਅੱਜ ਇਤਿਹਾਸ ਯਾਦ ਕਰਦਾ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ ਹੁਣ ਇੱਥੇ ਤਿਆਰੀਆਂ ਆਰੰਭ ਹੁੰਦੀਆਂ ਨੇ ਕਲਗੀਧਰ ਪਾਤਸ਼ਾਹ ਕਿਲਿਆਂ ਦੀ ਉਸਾਰੀ ਕਰਦੇ ਨੇ ਸਮਾਂ 1699 ਦੀ ਵਿਸਾਖੀ ਦਾ ਆਉਂਦਾ ਖਾਲਸੇ ਦੀ ਸਿਰਜਣਾ ਜਿਹੜੀ ਹੈ ਕਲਗੀਧਰ ਪਾਤਸ਼ਾਹ ਨੇ ਇਸ ਸਥਾਨ ਤੇ ਕੀਤੀ ਕੇਸਗੜ੍ਹ ਦੀ ਪਾਵਨ ਧਰਤੀ ਦੇ ਉੱਪਰ ਚਿੱਠੀਆਂ ਲਿਖੀਆਂ ਸਿੱਖਾਂ ਨੂੰ ਹੈਰਾਨੀ ਦੀ ਗੱਲ ਹੈ ਕਿੱਥੋਂ ਕਿੱਥੋਂ ਸਿੰਘ ਚੱਲ ਕੇ ਆਏ ਨੇ ਕੋਈ ਮਹਾਰਾਸ਼ਟਰ ਦੀ ਧਰਤੀ ਤੋਂ ਆ ਰਿਹਾ ਕੋਈ ਹਸਤਿਨਾਪੁਰ ਦੀ ਧਰਤੀ ਤੋਂ ਆ ਰਿਹਾ ਕੋਈ ਲਾਹੌਰ ਤੋਂ ਆ ਰਿਹਾ ਜਿਹੜੇ ਮਹਾਰਾਸ਼ਟਰ ਦੀ ਧਰਤੀ ਤੋਂ ਚੱਲੇ ਨੇ ਅੱਜ ਤਾਂ ਗੁਰੂ ਪਿਆਰ ਵਾਲੇ ਉਹ ਸਾਡੇ ਕੋਲ ਸਾਧਨ ਨੇ ਬਾਈ ਏਅਰ ਪਹੁੰਚ ਜਾਂਦੇ ਹਾਂ ਦੋ ਤਿੰਨ ਘੰਟੇ ਚ ਸੁਪਰ ਫਾਸਟ ਟ੍ਰੇਨ ਦੇ ਵਿੱਚ ਵੀ ਜਾਣਾ ਹੋਵੇ ਦੋ ਦਿਨ ਦੋ ਰਾਤਾਂ ਦਾ ਸਮਾਂ ਲੱਗਦਾ ਪਰ ਉਹ ਧਰਤੀ ਜਿੱਥੋਂ ਸਿੰਘ ਉਸ ਵੇਲੇ ਕੋਈ ਸਾਧਨ ਨਹੀਂ ਕੋਈ ਗੱਡੀਆਂ ਨਹੀਂ ਕੋਈ ਰੇਲ ਗੱਡੀਆਂ ਨਹੀਂ ਕੋਈ ਹਵਾਈ ਜਹਾਜ਼ ਨਹੀਂ ਘੋੜੇ ਦੀਆਂ ਕਾਠੀਆਂ ਦੇ ਉੱਪਰ ਕਿੰਨੇ ਕਿੰਨੇ ਸਮਾਂ ਪਹਿਲਾਂ ਚੱਲੇ ਕਿੰਨੀਆਂ ਰਾਤਾਂ ਜੰਗਲਾਂ ਦੇ ਵਿੱਚ ਬੀਆਂ ਬਾਨਾਂ ਵਿੱਚ ਬਿਤਾਈਆਂ ਨੇ ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਸੋਏ ਨੇ ਕਿਸ ਵਾਸਤੇ ਕਲਗੀਧਰ ਪਾਤਸ਼ਾਹ ਨੇ ਯਾਦ ਕੀਤਾ ਹੈ ਕੋਈ ਲੰਗਰ ਨਹੀਂ ਵਰਤਾਉਣਾ ਕੋਈ ਖੀਰ ਖਾਣ ਨੂੰ ਨਹੀਂ ਮਿਲੀ ਕੋਈ ਕੜਾ ਪ੍ਰਸ਼ਾਦ ਦੀ ਦੇਗ ਨਹੀਂ ਵਰਤਾਈ ਜਾਣੀ ਕਲਗੀਧਰ ਪਾਤਸ਼ਾਹ ਨੇ ਸ਼ੀਸ਼ ਮੰਗਣੇ ਨੇ ਤੇ ਅਸੀਂ ਆਪਣੇ ਸ਼ੀਸ਼ ਕਲਗੀਧਰ ਪਾਤਸ਼ਾਹ ਨੂੰ ਭੇਟਾ ਕਰਦੇ ਕਲਗੀਧਰ ਪਾਤਸ਼ਾਹ ਸਟੇਜ ਦੇ ਉੱਪਰ ਆਉਂਦੇ ਨੇ ਨੰਗੀ ਤਲਵਾਰ ਲੈ ਕੇ ਬੜਾ ਸ਼ਾਨਦਾਰ ਲਿਖਿਆ ਕਵੀ ਨੇ ਕਹਿੰਦਾ ਕੇਸਗੜ੍ਹ ਦੇ ਖੁੱਲੇ ਮੈਦਾਨ ਅੰਦਰ ਮੇਰੇ ਪ੍ਰੀਤਮ ਦੀ ਸੋਹਣੀ ਸ਼ਮਸ਼ੀਰ ਚਮਕੀ ਚਮਕੀ ਖੂਨ ਭਿੱਜੀ ਉਹ ਲਾਲੋ ਲਾਲ ਹੋਈ ਮੁਰਦਾ ਭਾਰਤ ਦੀ ਮਾਨੋ ਤਕਦੀਰ ਚਮਕੀ ਕਲਗੀਧਰ ਪਾਤਸ਼ਾਹ ਨੇ ਆਵਾਜ਼ ਮਾਰੀ ਆ ਉਰਾ ਥਾਂ ਥਾਂ ਤੇ ਗਰਦਨ ਚੁਕਾਵਣ ਵਾਲਿਆ ਮੈਂ ਤੇਰੀ ਅਣਖ ਨੂੰ ਮਗਰੂਰ ਹੁੰਦਾ ਦੇਖਣਾ ਤੇਰੇ ਨਿਰਬਲ ਡੋਲਿਆਂ ਵਿੱਚ ਪਾ ਕੇ ਹਿੰਮਤ ਦੀ ਕਣੀ ਮੈਂ ਤੇਰੇ ਹੱਥੋਂ ਦੇਸ਼ ਦਾ ਦੁੱਖ ਦੂਰ ਹੁੰਦਾ ਦੇਖਣਾ ਜਿਹੜੇ ਦੇਸ਼ ਦਾ ਦੁੱਖ ਦੂਰ ਕਰਨ ਵਾਸਤੇ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਵਿਸ ਕੁਰਬਾਨ ਕਰਤਾ ਅੱਜ ਉਹੀ ਖਾਲਸਾ ਆਪਣੇ ਦੇਸ਼ ਵਿੱਚ ਦੁੱਖ ਪਾਉਂਦਾ ਗੁਰੂ ਪਿਆਰ ਵਾਲਿਓ ਕਲਗੀਧਰ ਪਾਤਸ਼ਾਹ ਨੇ ਇਹ ਬਚਨ ਕਹੇ ਸਨ ਮੈਨੂੰ ਲੋੜ ਨਹੀਂ ਲੱਖਾਂ ਬਟੇਰਿਆਂ ਦੀ ਅੱਜ ਮੈਨੂੰ ਲੋੜ ਹੈ ਇੱਕੋ ਹੀ ਸ਼ੇਰ ਦੀ ਅੱਜ ਮੈਨੂੰ ਲੋੜ ਹੈ ਅਣਖ ਦਾ ਇੱਕ ਛੋਲਾ ਮੈਨੂੰ ਲੋੜ ਨਹੀਂ ਰਾਖ ਦੇ ਢੇਰ ਦੀ ਅੱਜ ਹੁਣ ਅਸੀਂ ਦੇਖਣਾ ਅਸੀਂ ਅੱਜ ਅਣਖ ਦੇ ਛੋਲੇ ਹਾਂ ਜਾਂ ਅਸੀਂ ਰਾਖ ਦੀ ਢੇਰ ਬਣ ਚੁੱਕੇ ਹਾਂ ਅਸੀਂ ਦੇਖਣਾ ਅਸੀਂ ਉਹ ਸ਼ੇਰ ਹਾਂ ਜਿਹੜੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਬਣਾਇਆ ਸੀ ਜਾਂ ਅਸੀਂ ਫਿਰ ਉਹਨਾਂ ਭੇਡਾਂ ਬੱਕਰੀਆਂ ਦੇ ਵਿੱਚ ਰਲ ਗਏ ਹਾਂ ਕਲਗੀਧਰ ਪਾਤਸ਼ਾਹ ਨੇ ਇਸ ਅਸਥਾਨ ਦੇ ਉੱਪਰ ਸਿੰਘਾਂ ਦੀ ਪੰਜਾਂ ਸਿੰਘਾਂ ਦੀ
ਸ਼ੀਸ਼ ਮੰਗੇ ਤੇ ਪੰਜਾਂ ਨੇ ਆਪਣੇ ਸ਼ੀਸ਼ ਭੇਟ ਕੀਤੇ। ਮੈਕਾਲਫ ਨੇ ਇੱਥੇ ਕਲਮ ਚੁੱਕੀ, ਬੜਾ ਸ਼ਾਨਦਾਰ ਲਿਖਿਆ। ਮੈਕਾਲਫ ਕਹਿੰਦਾ ਕਲਗੀਧਰ ਪਾਤਸ਼ਾਹ ਸਿਰ ਦੇ ਉੱਪਰ ਇੱਕ ਇੱਕ ਸ਼ੀਸ਼ ਦੀ ਮੰਗ ਕਰਦੇ ਤੇ ਪੰਜਾਂ ਨੂੰ ਤੰਬੂ ਪਿੱਛੇ ਲੈ ਗਏ। ਥੋੜੀ ਦੇਰ ਬਾਅਦ ਤੰਬੂ ਵਿੱਚੋਂ ਪੰਜ ਦੀ ਜਗ੍ਹਾ ਛੇ ਬਾਹਰ ਨਿਕਲੇ। ਛਿਆਂ ਵਿੱਚੋਂ ਇਹ ਗੱਲ ਪਹਿਚਾਨਣੀ ਔਖੀ ਹੋ ਗਈ, ਇਹਨਾਂ ਵਿੱਚ ਸ਼ੀਸ਼ ਮੰਗਣ ਵਾਲਾ ਗੁਰੂ ਕਿਹੜਾ ਹੈ ਤੇ ਸ਼ੀਸ਼ ਭੇਟਾ ਕਰਨ ਵਾਲੇ ਸਿੱਖ ਕਿਹੜੇ ਹਨ। ਛਿਆਂ ਦਾ ਰੂਪ ਇੱਕ ਹੋ ਗਿਆ, ਛਿਆਂ ਦਾ ਬਾਣਾ ਇੱਕ ਹੋ ਗਿਆ, ਛਿਆਂ ਦੀ ਬਾਣੀ ਇੱਕ ਹੋ ਗਈ, ਛਿਆਂ ਦਾ ਪਹਿਰਾਵਾ ਇੱਕ ਹੋ ਗਿਆ। ਕਲਗੀਧਰ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ, ਜਿਨ ਸਿੰਘਾਂ ਨੂੰ ਆਪ ਅੰਮ੍ਰਿਤ ਛਕਾਇਆ ਉਹਨਾਂ ਪੰਜਾਂ ਕੋਲੋਂ ਅੰਮ੍ਰਿਤ ਦੀ ਦਾਤ ਲਈ। ਤੇ ਬਚਨ ਕਹੇ ਸਨ ਜਿਨ ਕਲਗੀਧਰ ਪਾਤਸ਼ਾਹ ਨੇ ਭਾਈ ਦਇਆ ਸਿੰਘ ਨੂੰ ਕਿ ਤੁਹਾਡੇ ਵਿੱਚ ਹੁਣ ਖਾਲਸੇ ਵਿੱਚ ਕੋਈ ਅੰਤਰ ਨਹੀਂ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਉਹ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ। ਆਪਾਂ ਤਾਂ ਕਹਿੰਦੇ ਤੂੰ ਮੇਰੀ ਜਾਨ ਹੈ ਯਾਰ, ਹੈ, ਪਰ ਗੁਰੂ ਪਾਤਸ਼ਾਹ ਨੇ ਕਿਹਾ ਜਾਨ ਹੀ ਨਹੀਂ, ਖਾਲਸਾ ਮੇਰੀ ਜਾਨ ਕੀ ਜਾਨ। ਜਾਂ ਮੈਂ ਰਚਨਾ ਮਿੱਥਿਆ ਪਾਖੀ ਪਾਰ ਬ੍ਰਹਮ ਗੁਰੂ ਨਾਨਕ ਸਾਖੀ, ਕਹਿੰਦੇ ਜੇ ਮੈਂ ਆਪਣੀ ਜਵਾਨ, ਮੇਰੀਆਂ ਇੱਕ ਇੱਕ ਰੋਮ ਦੇ ਉੱਪਰ ਸੈਂਕੜੇ ਜਵਾਨਾਂ ਲੱਗ ਜਾਣ, ਮੈਂ ਅੱਜ ਤੱਕ ਜ਼ਿੰਦਗੀ ਝੂਠੀ ਬੋਲਿਆ, ਪਰ ਮੈਂ ਕਸਮ ਖਾ ਕੇ ਅੱਜ ਗੱਲ ਕਹਿ ਦੇਣੀ ਚਾਹੁੰਦਾ। ਜਾਂ ਮੈਂ ਰਚਨਾ ਮਿੱਥਿਆ ਪਾਖੀ ਪਾਰ ਬ੍ਰਹਮ ਗੁਰੂ ਨਾਨਕ ਸਾਖੀ, ਰੋਮ ਰੋਮ ਜੇ ਰਸਨਾ ਪਾਉ ਤਦ ਵੀ ਖਾਲਸਾ ਜਸ ਮੈਂ ਗਾਉ, ਤਾਂ ਵੀ ਮੈਂ ਇਸ ਖਾਲਸੇ ਦੇ ਗੁਣ ਗਾਇਨ ਕਰਦਾ ਰਹਾ। ਕਲਗੀਧਰ ਪਾਤਸ਼ਾਹ ਨੇ ਇਸ ਅਸਥਾਨ ਦੇ ਉੱਪਰ ਖਾਲਸੇ ਦੀ ਸਿਰਜਣਾ ਹੋਈ ਹੈ। ਇਸੇ ਅਸਥਾਨ ਦੇ ਉੱਪਰ ਛੋਟੀਆਂ ਮੋਟੀਆਂ ਕਈ ਲੜਾਈਆਂ ਜਿਹੜੀਆਂ ਕਲਗੀਧਰ ਪਾਤਸ਼ਾਹ ਨੇ ਲੜੀਆਂ, ਇੱਕ ਲੜਾਈ ਦਾ ਜ਼ਿਕਰ ਮੈਂ ਇੱਥੇ ਜ਼ਰੂਰ ਕਰਾਂਗਾ। ਸਿੱਖ ਕਲਗੀਧਰ ਪਾਤਸ਼ਾਹ ਦੇ ਨਾਲ ਲੜਨ ਵਾਸਤੇ ਆਉਂਦਾ ਤੇ ਔਰੰਗਜ਼ੇਬ ਦੇ ਦਰਬਾਰ ਚ ਕਹਿ ਕੇ ਆਉਂਦਾ ਦਿੱਲੀ ਤੋਂ, ਕਹਿੰਦਾ ਜਿਸ ਕਲਗੀਧਰ ਪਾਤਸ਼ਾਹ ਦਾ ਸ਼ੀਸ਼ ਵੱਢਣ ਵਾਸਤੇ ਤੁਸੀਂ ਬਿਤਾਵ ਹੋ, ਜਿਹਨਾਂ ਨੂੰ ਆਪਣੇ ਚਰਣਾਂ ਝੁਕਾਉਣਾ ਚਾਹੁੰਦੇ ਹੋ, ਮੈਂ ਉਸ ਕਲਗੀਧਰ ਪਾਤਸ਼ਾਹ ਦਾ ਸ਼ੀਸ਼ ਲਾ ਕੇ ਔਰੰਗਜ਼ੇਬ ਤੇਰੇ ਚਰਣਾਂ ਚ ਭੇਟ ਕਰਾਂਗਾ। ਕਹਿੰਦਾ ਦਿੱਲੀ ਤੋਂ ਤੁਰਿਆ, ਇਹਦੀ ਭੈਣ ਰਹਿੰਦੀ ਹੈ ਪੀਰ ਬੁੱਧੂ ਸ਼ਾਹ ਦੀ ਘਰਵਾਲੀ ਬੇਗਮ ਨਸੀਰਾ ਛਡੌਰੇ, ਆ ਕੇ ਰੁਕਿਆ ਤੇ ਭੈਣ ਨਸੀਰਾ ਬੇਗਮ ਨਸੀਰਾ ਪੁੱਛ ਕਰਦੀ ਹੈ, ਕਹਿੰਦਾ ਸ਼ਾਇਦ ਖਾਂ ਕਿੱਥੇ ਚੱਲਿਆ। ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿਰ ਵੱਢਣ ਵਾਸਤੇ ਚੱਲਿਆ ਅਨੰਦਪੁਰ ਦੀ ਧਰਤੀ ਦੇ ਉੱਪਰ, ਮੈਂ ਲਿਜਾ ਕੇ ਔਰੰਗਜ਼ੇਬ ਨੂੰ ਭੇਟ ਕਰਨਾ। ਤੇ ਉਹ ਕਹਿਣ ਲੱਗੀ, ਨਸੀਰਾ ਕਹਿਣ ਲੱਗੀ, ਭੈਣ ਕਿਹੜੀ ਗਲਤੀ ਕਰਨ ਲੱਗਾ ਹੈ, ਉਹ ਖੁਦਾ ਦਾ ਨੂਰ ਹੈ ਗੁਰੂ ਗੋਬਿੰਦ, ਉਹ ਕੋਈ ਆਮ ਬੰਦਾ ਨਹੀਂ, ਤੂੰ ਇਹ ਜਿਹਾ ਖਿਆਲ ਵੀ ਆਪਣੇ ਮਨ ਚ ਕਿਉਂ ਲੈ ਕੇ ਆਉਂਦਾ। ਕਹਿੰਦਾ ਖੁਦਾ ਦਾ ਨੂਰ ਤੇਰੇ ਵਾਸਤੇ ਹੋਵੇਗਾ, ਮੇਰੇ ਲਈ ਤਾਂ ਹਕੂਮਤ ਦਾ ਬਾਗੀ ਹੈ ਗੁਰੂ ਗੋਬਿੰਦ ਸਿੰਘ। ਗੱਲ ਨਾ ਸੁਣੀ, ਆ ਕੇ ਆਪਣੇ ਤੰਬੂ ਚ, ਜਿਸੇ ਨੇ ਤੰਬੂ ਲੱਗੇ ਤੰਬੂ ਚ ਬੈਠਿਆ ਤੇ ਮਨ ਚ ਖਿਆਲ ਪ੍ਰਗਟ ਕਰਦਾ ਕਿ ਕਾਸ਼ ਕਿ ਕਲਗੀਧਰ ਪਾਤਸ਼ਾਹ ਜਿਹੜੇ ਨੇ ਮੇਰੇ ਨਾਲ ਆਪ ਆਪਣੇ ਸਾਹਮਣੇ ਆ ਕੇ ਟੱਕਰ ਲੈਣ, ਐਵੇਂ ਫੌਜਾਂ ਮਰਵਾਉਣ ਦਾ ਕੀ ਫਾਇਦਾ। ਇੱਧਰ ਰਾਤ ਦਾ ਸਮਾਂ, ਕਲਗੀਧਰ ਪਾਤਸ਼ਾਹ ਅੱਧੀ ਰਾਤ ਨੂੰ ਘੋੜੇ ਉੱਪਰ ਕਾਠੀ ਪਾਈ ਤੇ ਸੈਦ ਖਾਂ ਦੇ ਤੰਬੂ ਦੇ ਬਾਹਰ ਆ ਕੇ ਕਹਿਣ ਲੱਗੇ, ਸੈਦ ਖਾਂ ਬਾਹਰ ਆ, ਤੂੰ ਚਾਹੁੰਦਾ ਸੀ ਨਾ ਕਿ ਕਲਗੀਧਰ ਪਾਤਸ਼ਾਹ ਤੇਰੇ ਨਾਲ ਆਪਣੇ ਸਾਹਮਣੇ ਹੋ ਕੇ ਟੱਕਰ ਲੈਣ, ਆ ਅੱਜ ਕਲਗੀਧਰ ਪਾਤਸ਼ਾਹ ਤੇਰੇ ਨਾਲ ਟੱਕਰ ਲੈਣ ਵਾਸਤੇ ਆਏ ਨੇ। ਜਿਸ ਵੇਲੇ ਸੈਦ ਖਾਂ ਬਾਹਰ ਆਇਆ, ਕਲਗੀਧਰ ਪਾਤਸ਼ਾਹ ਨੂੰ ਕਹਿੰਦਾ ਉਹ ਜਾਹੋ ਜਲਾਲ, ਉਹ ਰੂਪ ਤੇ ਕਲਗੀਧਰ ਪਾਤਸ਼ਾਹ ਦੇ ਚਰਣਾਂ ਚ ਟੈ ਪੈਂਦਾ। ਕਹਿੰਦਾ ਉਹ ਦੁਨੀਆਂ ਦੇ ਲੋਕੋ, ਅੱਜ ਖੁਦਾ ਦਾ ਨੂਰ ਮੇਰੇ ਘਰ ਚ ਆਇਆ, ਉਹ ਦੁਨੀਆਂ ਦੇ ਲੋਕੋ, ਅੱਜ ਖੁਦਾ ਆਪ ਚੱਲ ਕੇ ਮੇਰੇ ਘਰ ਚ ਆਇਆ, ਉਹ ਦੁਨੀਆਂ ਦੇ ਲੋਕੋ, ਉਹ ਅੱਲਾ ਵਲੀ ਅੱਲਾ ਤਾਲਾ ਮੇਰੇ ਘਰ ਚ ਆਇਆ, ਜਿਹਨੇ ਦੀਦਾਰ ਕਰਨਾ ਆਓ ਕਲਗੀਧਰ ਪਾਤਸ਼ਾਹ ਦਾ ਦੀਦਾਰ ਕਰ। ਸੈਦ ਖਾਂ ਕਲਗੀਧਰ ਪਾਤਸ਼ਾਹ ਦਾ ਮੁਰੀਦ ਬਣਿਆ। ਇਸ ਥਾਂ ਦੇ ਉੱਪਰ ਕਈ ਲੜਾਈਆਂ ਹੋਈਆਂ, ਸਮਾਂ ਚਾਲ ਚੱਲਿਆ। ਸਮਾਂ ਆਇਆ 1704 ਦਾ, ਜਿਸ ਵੇਲੇ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ। ਕਲਗੀਧਰ ਪਾਤਸ਼ਾਹ ਨੇ ਕਿਲ੍ਹਾ ਛੱਡਿਆ, ਇਤਿਹਾਸਕਾਰਾਂ ਨੇ ਬੜਾ ਖੂਬਸੂਰਤ ਲਿਖਿਆ, ਜਿਸ ਵੇਲੇ ਔਰੰਗਜ਼ੇਬ ਨੇ ਕਸਮਾਂ ਖਾਧੀਆਂ, ਕੁਰਾਨ ਭੇਜੀ, ਉਸਦੇ ਉੱਪਰ ਸ਼ੇਰ ਲਿਖ ਕੇ ਭੇਜਿਆ, ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦਿਓ, ਇਹ ਲੜਾਈਆਂ ਬੰਦ ਹੋ ਜਾਣਗੀਆਂ, ਜਾਲੀ ਵਾਲੀ ਨੁਕਸਾਨ ਹੋਣ ਤੋਂ ਬਚ ਜਾਏਗਾ। ਆਟੇ ਦੀ ਗਊ ਬਣਾ ਬਣਾ ਕੇ ਕਸਮਾਂ ਖਾਧੀਆਂ ਗਈਆਂ। ਕਲਗੀਧਰ ਪਾਤਸ਼ਾਹ ਕਹਿਣਗੇ, ਮੈਨੂੰ ਤੁਹਾਡੀਆਂ ਖਾਧੀਆਂ ਹੋਈਆਂ ਕਸਮਾਂ ਦੇ ਉੱਪਰ ਐਤਬਾਰ ਨਹੀਂ, ਪਰ ਫਿਰ ਵੀ ਤੁਸੀਂ ਕੁਰਾਨ ਪਾਕ ਦੀ ਕਸਮ ਪੈ ਖਾਂਦੇ ਹੋ, ਮੈਂ ਅਨੰਦਪੁਰ ਦਾ ਕਿਲ੍ਹਾ ਛੱਡਣ ਵਾਸਤੇ ਤਿਆਰ ਹਾਂ। ਇਤਿਹਾਸਕਾਰਾਂ ਨੇ ਬੜਾ ਖੂਬਸੂਰਤ ਲਿਖਿਆ, ਤਾਰੋਂ ਕੀ ਛਾਉ ਕਿਲ੍ਹਾ ਸੇ ਸਤਗੁਰ ਰਵਾਂ ਹੋਏ, ਕਸਕਰ ਕਮਰ ਸਵਾਰ ਥੇ ਸਾਰੇ ਜਮਾਂ ਹੋਏ, ਚਾਰੋਂ ਪਿਸਰ ਹਜ਼ੂਰ ਕੇ ਹਮਲਾ ਸਵਾਰ ਥੇ,
जोरावर और फतेह, अजीत और जुझार थे। दो काफले दे अगे, दो काफले दे पिछे कलगीधर पातशाह का काफला सरसा नदी के कंडे ते पुजा। घोड़े दियां लगामां नूं खिचिया, अज नितेम दा पाठ, अमृत वेले दा पाठ इह सरसा नदी के कंडे ते होवेगा। आसा कीती वार दा कीर्तन इह सरसा नदी के कंडे ते होवे। घोड़े दियां काठियां नूं खड़का खड़का के आसा की वार दे कीर्तन हो रहे। दुश्मन फौज ने अपनी खादियां हुई कस्बों छिके ते टंगिया, कलगीधर पातशाह का पिछा किया। भाई उदय सिंह ने इस सरसा नदी के कंडे ते शहादत का जाम पीता है। भाई अजीत सिंह साहबजादा अजीत सिंह अपने पुत्र दुश्मन फौज को रोकने के वास्ते भेजा। एक पासे भगती हो रही है, आसा की वार दे कीर्तन हो रहे हैं, दूजे पासे शक्ति दे जौहर, तलवार दे जौहर दिखाए जा रहे हैं। साहबजादा अजीत सिंह दुश्मन दल का टाकरा पे करते हैं। भगती ते शक्ति का ऐसा सुमेल दुनिया के इतिहास में देखने को नहीं मिलता। कलगीधर पातशाह आसा की वार तो वेले हुए। इतिहासकारा ने बड़ा खूबसूरत लिखा, घोड़े को देखकर एड़ गुरु जी रण में डट गए, पर माए बुझ दिलों से तुम क्यों पलट गए। और रण में जम के अरमा निकाल लो, तुम कर चुके हो वार, अब हमारा संभाल लो। कलगीधर पातशाह ने आप मुकाबला किया। सरसा नदी के विच परवार सिंह सरसा नदी दे पार करने लगे। सरसा चढ़ी हुई है, परिवार तीन हिस्सों च वंडिया गया। माता गुजर कौर छोटे साहबजादे गुरु के महल भाई मनी सिंह के नाल दिल्ली वल, कलगीधर पातशाह ते दो साहबजादे मुठ्ठी भर सिंह चाली सिंह चमकौर की गली वल। जिस वेले बुद्धी चंद की कच्ची गली देखी, सच्चे पातशाह ने नीच ला के तकिया। सिंघा ने सवाल किया, सच्चे पातशाह की यह गली बहुत पसंद आई है? ते सिख कह लगे, हाँ ये गली बहुत पसंद आई है, इत्थे गुरु नानक पातशाह तो लैके हुण तक दे किते हुए कर्मां दी परख हुण इस चमकौर की गली विच होवेगी। बोले फिर दशमेश जी खंडा लिशका के, 10 लख वैरी पालिया है केरा आके, मैं तकड़ा है बल तुसा दा, अजो अजमा के कि लड़दा खंडा किस दा, सिर कितने ला के, मैं समझांगा सिख उस नूं जो रण विच जाके, 1.25 लख ना लड़ेगा गला हिक डाके, फिर डिगू दुश्मन दगल दला विच, सो कानी खानी खाके, मैं जिंदा रखना पंथ नूं पुत्रा दी पेट चढ़ा, मैं अपने पुत्रा की पेट चढ़ा के भी इस पंथ को जिंदा रखना। कलगीधर पातशाह ने ये चमकौर की गली विच उतारे किते। अल्लाह यार खां जोगी ने बड़ा खूबसूरत लिखा, कहिंदा खेमे किए इस्तादा उठकर सभी ने, खोली कमर आराम को हरेक जरी ने, रहरास का दीवान सजाया गुरु जी ने, चमकौर की गली ते रहरास का दीवान। चेता रखना सरसा नदी का कंडा, आसा की वार का कीर्तन। रहरास का दीवान सजाया गुरु जी ने, मिलजुल कर भजन गाए सभी ने, खाना कई वक्तों से मुयस्सर नहीं था आया, कुछ शाम भी शेरों ने कड़ाका ही था उठाया। कुछ लेट गए जमीन पे जरी बोझ बिछा कर, कुछ देने लगे पहरा तलवार उठाकर, गोविंद भी शाबाश हुए खेमा में जाकर, जब देखा था तो बैठे थे गर्दन को झुकाकर। हाँ तू ही तू ही तू ही तू ही मुंह से निकलता, वाहेगुरु मुंह से निकलता, जब डेढ़ घड़ी रात गई जिक्र खुदा में, तब खेमा से निकल आए सरकार हवा में, कदमों से टहलते थे दिल था दुआ में, कह रहे थे खुदा से गोया रूबरू होकर, कल जाऊंगा चमकौर से मैं सुरखरू होकर। तेरे सुरखरू होने की गल, 4 पुत्र सन, 2 रह गए ने, कल ये भी मेरे को ली होंगे, कल इन्होंने भी शहादत का जाम पी जाना। साहबजादा अजीत सिंह की शहादत होगी। दूजे पुत्र आप हत्थी तैयार करके भेजते हैं। मैं संखेप जिक्र करांगा, साहबजादा जुझार सिंह को बुला के शहादत का जाम पीन वास्ते भेजा। तो जिस वेले गली का दरवाजा खुलता है, कलगीधर पातशाह मुक्ती तो आप पत्ते विचों तीर कढ़दे ने, ते तीरां दी छां दे हेठ साहबजादा जुझार सिंह शहादत का जाम पीन वास्ते तुरिया। मेरा पुत्र मौत लाड़ी नाल व्याहुण वास्ते चलिया। शहादत हुंदी है, आप जान की तैयारी करते हैं कि सवेर नूं मैं जाके जंग विच शहादत का जाम पीना है। पंजों सिंह आके भाई दया सिंह भाई मान सिंह आके बेनती करते हैं, सच्चे पातशाह तुसी चमकौर की गली छड़ के चले जाओ। सच्चे पातशाह कहते नहीं, मैं सवेर नूं शहादत का जाम पीना है, जंग विच जाके लड़ना है। ते पंजां ने आके इकट्ठे होके कलगीधर पातशाह नूं इह बचन कहे सन, सच्चे पातशाह हुण इह पंथ इकट्ठा होके तुहानूं हुक्म पिया करदा है, तुसी चमकौर की गली छड़ के चले जाओ। सिख नाल जकरम दे बोल उठे, हुण कुछ सुनन सुनाउण दी आग्या नहीं, गोबिंद सिंह तैनूं पंथ हुक्म करदा है,
ਇੱਥੇ ਕੜੀ ਲੰਘਾਓ ਦੀ ਆਗਿਆ ਨਹੀਂ, ਤੂੰ ਹੈ ਗੁਰੂ ਤੇ ਖਾਲਸਾ ਗੁਰੂ ਤੇਰਾ, ਇਹਦਾ ਹੁਕਮ ਪਰਤਾਉਣ ਦੀ ਆਗਿਆ ਨਹੀਂ, ਤੇਰੀ ਜਾਨ ਇਮਾਰਤ ਹੈ ਖਾਲਸੇ ਦੀ, ਇੱਥੇ ਕੜੀ ਲੰਘਾਉਣ ਦੀ ਆਗਿਆ ਨਹੀਂ। ਤੇ ਕਲਗੀਧਰ ਪਾਤਸ਼ਾਹ ਨੇ ਗੁਰਹੁਜਤ ਨਹੀਂ ਕੀਤੀ ਕਿ ਪੰਥ ਦਾ ਹੁਕਮ ਕੀ ਹੈ, ਪੰਥ ਕੌਣ ਹੈ, ਸੁਣਿਆ ਗੁਰੂ ਨੇ ਗੁਰੂ ਦਾ ਹੁਕਮਨਾਮਾ ਤੇ ਛੇਤੀ ਸ਼ੀਸ਼ ਨਵਾ ਕੇ ਤੁਰ ਚੱਲਿਆ, ਹੱਥ ਜੋੜ ਦਿੱਤੇ ਅੱਖਾਂ ਪਾਰਾਈਆਂ ਤੇ ਉੱਥੇ ਸ਼ੀਸ਼ ਨਵਾ ਕੇ ਤੁਰ ਚੱਲਿਆ, ਚਮਕੌਰ ਦੀ ਗੜੀ ਛੱਡੀ, ਪੀਰੇ ਹਿੰਦਰਵਤ ਤਾਲੀ ਮਾਰਦਿਆਂ ਹੋਇਆ ਹਿੰਦ ਦਾ ਪੀਰ ਜਾ ਰਿਹਾ, ਪਹਿਲੀ ਠੋਕਰ ਸਾਹਿਬਜ਼ਾਦਾ ਅਜੀਤ ਸਿੰਘ ਦੀ ਲਾਸ਼ ਨੂੰ ਖਾਧੀ, ਦੂਜੀ ਠੋਕਰ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਲਾਸ਼ ਨੂੰ ਖਾਧੀ। ਅੱਗੇ ਚਲੇ ਗਏ, ਭਾਈ ਦਇਆ ਸਿੰਘ ਪਿੱਛੇ ਰੁਕ ਗਏ, ਕਹਿੰਦੇ ਭਾਈ ਦਇਆ ਸਿੰਘ ਕਿਉਂ ਰੁਕ ਗਿਆ, ਕਹਿੰਦਾ ਮੈਂ ਤੰਗਾ ਸੱਚੇ ਪਾਤਸ਼ਾਹ ਤੁਹਾਡਾ ਸਾਹਿਬਜ਼ਾਦਾ ਕਿਤੇ ਰਾਜ ਮਹਿਲਾਂ ਚੜ੍ਹਾਈ ਕਰਦਾ, ਲੱਖਾਂ ਲੋਕਾਂ ਨੇ ਇਹਦੇ ਉੱਪਰ ਕਫਕ ਪਾਉਣੇ ਸਨ, ਛਾਲੇ ਪਾਉਣੇ ਸਨ, ਪਰ ਤੱਕ ਰਿਹਾ ਸਵੇਰ ਨੇ ਕਾਵਾਂ ਕੁੱਤਿਆਂ ਇਲਾਂ ਦੇ ਇਹਦੀ ਲਾਸ਼ ਤੋਂ ਚੂਮ ਜਾਣਾ, ਘੱਟ ਤੋਂ ਘੱਟ ਆਪਣਾ ਕਮਰ ਕੱਸਾ ਖੋਲ ਕੇ ਕਫਨ ਤਾਂ ਪਾ ਦਿਆ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਭਾਈ ਦਇਆ ਸਿੰਘ ਜੇ ਕਫਨ ਪਾਉਣਾ ਸਾਰੇ ਉੱਪਰ ਪਾ ਦਿਓ, ਇਹ ਸਾਰੇ ਹੀ ਮੇਰੇ ਸਾਹਿਬਜ਼ਾਦੇ ਨੇ। ਕਲਗੀਧਰ ਪਾਤਸ਼ਾਹ ਭਾਈ ਮਾਨ ਸਿੰਘ ਨੂੰ ਕਹਿੰਦੇ ਨੇ, ਭਾਈ ਦਇਆ ਸਿੰਘ ਨੂੰ ਕਹਿੰਦੇ, ਭਾਈ ਦਇਆ ਸਿੰਘ ਹੁਣ ਮਿਲਾਪ ਤਾਰਿਆਂ ਦੀ ਛਾਂ ਹੇਠ ਹੋਣਗੇ। ਮਾਛੀਵਾੜੇ ਦੇ ਜੰਗਲਾਂ ਵਿੱਚ ਕਲਗੀਧਰ ਪਾਤਸ਼ਾਹ ਨੇ ਟੀਮ ਦਾ ਸਰਾਣਾ ਲਿਆ, ਜਿਸ ਵੇਲੇ ਵਿਸ਼ਰਾਮ ਕਰਨ ਲੱਗੇ ਤਾਰਿਆਂ ਦੀ ਸੇਧ ਦੇ ਹੇਠ ਭਾਈ ਦਇਆ ਸਿੰਘ ਨੇ ਜਿਸ ਵੇਲੇ ਦੂਰ ਤੋਂ ਹੀਰਾ ਚਮਕਦਾ ਹੋਇਆ ਤੱਕਿਆ ਤਾਂ ਕਲਗੀਧਰ ਪਾਤਸ਼ਾਹ ਦੇ ਪੈਰਾਂ 'ਚ ਛੱਲਾ ਸੀ, ਉਹਦੇ 'ਚ ਹੀਰੇ ਜੜੇ ਹੋਏ ਸਨ। ਤਾਂ ਪਤਾ ਲੱਗਿਆ ਕਲਗੀਧਰ ਪਾਤਸ਼ਾਹ ਆਰਾਮ ਪੇ ਕਰਦੇ, ਤੇ ਭਾਈ ਦਇਆ ਸਿੰਘ ਕਲਗੀਧਰ ਪਾਤਸ਼ਾਹ ਦੇ ਕੋਲ ਗਿਆ ਤੇ ਜਿਸ ਵੇਲੇ ਚਰਨ ਛੋਏ ਕਲਗੀਧਰ ਪਾਤਸ਼ਾਹ ਨੇ ਇੱਕਦਮ ਤਲਵਾਰ ਦੀ ਮੁੱਠ ਨੂੰ ਹੱਥ ਪਾਇਆ, ਕਹਿੰਦੇ ਕੌਣ ਹੈ, ਤੇ ਕਹਿੰਦਾ ਭਾਈ ਮੈਂ ਭਾਈ ਦਇਆ ਸਿੰਘ ਹਾਂ ਤੇ ਕਲਗੀਧਰ ਪਾਤਸ਼ਾਹ ਜਾਮਾ ਲੀਰੋ ਲੀਰ। ਇੱਥੋਂ ਤੱਕ ਇਤਿਹਾਸਕਾਰਾਂ ਨੇ ਲਿਖਿਆ ਕਿ ਕਛਹਿਰਾ ਖੂਨ ਦੇ ਨਾਲ ਪੈਰਾਂ ਦੇ ਨਾਲ ਗੋਡਿਆਂ ਦੇ ਨਾਲ ਚਿਪਕਿਆ ਹੋਇਆ ਸੀ। ਭਾਈ ਦਇਆ ਸਿੰਘ ਨੇ ਭਾਈ ਮਾਨ ਸਿੰਘ ਨੇ ਕਲਗੀਧਰ ਪਾਤਸ਼ਾਹ ਨੂੰ ਚੁੱਕ ਕੇ ਖੂਹ ਦੇ ਕੋਲ ਲੈ ਗਏ ਨੇ, ਜਿਹੜਾ ਮਾਛੀਵਾਲੇ ਨਾਲ ਖੂਹ ਬਣਿਆ ਹੋਇਆ। ਉੱਥੇ ਕਲਗੀਧਰ ਪਾਤਸ਼ਾਹ ਨੂੰ ਪਾਣੀ ਪਿਆਇਆ, ਕਲਗੀਧਰ ਪਾਤਸ਼ਾਹ ਨੂੰ ਟਿਕਾਇਆ ਤੇ ਭਾਈ ਦਇਆ ਸਿੰਘ ਨੂੰ ਹੁਕਮ ਕਰਦੇ ਨੇ, ਭਾਈ ਦਇਆ ਸਿੰਘ ਅੱਜ ਬਾਣੀ ਤੁਸੀਂ ਸੁਣਾਓ, ਅਸੀਂ ਸੁਣਾਂਗੇ। ਭਾਈ ਦਇਆ ਸਿੰਘ ਨੇ ਸਾਰੀ ਬਾਣੀ ਸੁਣਾਈ ਤੇ ਉਸ ਵੇਲੇ ਗੁਲਾਬੇ ਤੇ ਪੰਜਾਬੇ ਦਾ ਨੌਕਰ ਜਿਹੜਾ ਉਸ ਬਾਗ ਵਿੱਚ ਆਇਆ ਤੇ ਜਾ ਕੇ ਦੇਖਦਾ, ਕਹਿੰਦਾ ਚਾਰ ਜੀ ਆਏ ਹੋਏ ਨੇ, ਬੜੀ ਬੇਤਰਸੀ ਜੀ ਹਾਲਤ ਹੈ, ਖੂਨ ਵਗਦਾ ਪਿਆ। ਜਾ ਕੇ ਗੁਲਾਬੇ ਤੇ ਪੰਜਾਬੇ ਨੂੰ ਕਹਿੰਦੇ ਨੇ, ਇਹ ਮਸੰਦ ਨੇ, ਇਹਨਾਂ ਨੂੰ ਕਹਿੰਦੇ ਨੇ ਮਾਲਕ ਆ ਚਾਰ ਜੀ ਆਏ ਨੇ। ਤੇ ਗੁਲਾਬਾ ਪੰਜਾਬਾ ਦੌੜ ਕੇ ਆਉਂਦੇ ਨੇ, ਦੇਖਦੇ ਨੇ, ਕਹਿੰਦੇ ਕਲਗੀਧਰ ਪਾਤਸ਼ਾਹ, ਕਲਗੀਧਰ ਪਾਤਸ਼ਾਹ ਨੂੰ ਆਪਣੇ ਘਰ ਲੈ ਜਾਂਦੇ ਨੇ। ਪਰ ਕਲਗੀਧਰ ਪਾਤਸ਼ਾਹ ਨੇ ਕਹਿ ਦਿੱਤਾ ਸੀ, ਗੁਲਾਬਿਆ ਪੰਜਾਬਿਆ ਹਕੂਮਤ ਸਾਡੀ ਵੈਰੀ ਬਣੀ ਹੋਈ ਹੈ, ਇਹ ਨਾ ਹੋਏ ਸਾਡੇ ਕਰਕੇ ਤੇਰੇ ਬੱਚੇ ਪੀੜ ਦਿੱਤੇ ਜਾਣ, ਦੇਖੀ ਆਪਣੇ ਸਿਦਕ ਉਹਨਾਂ ਡੁਲਾਈ, ਆਪਣੇ ਘਰ ਲੈ ਜਾਂਦੇ ਨੇ। ਇੱਥੋਂ ਕਲਗੀਧਰ ਪਾਤਸ਼ਾਹ ਗਨੀ ਖਾਂ ਨਵੀ ਖਾਂ ਮਿਲਣ ਵਾਸਤੇ ਆਉਂਦੇ ਨੇ ਤੇ ਗਨੀ ਖਾਂ ਨਵੀ ਖਾਂ ਕਲਗੀਧਰ ਪਾਤਸ਼ਾਹ ਨੂੰ ਉਸ ਅਸਥਾਨ ਤੇ ਆਲਮਗੀਰ ਲੈ ਕੇ ਆਉਂਦੇ ਨੇ। ਭਾਈ ਨਿਗਾਈਆ ਜਿਹੜਾ ਉਹ ਆਲਮਗੀਰ ਦੀ ਧਰਤੀ ਦੇ ਉੱਪਰ ਕਲਗੀਧਰ ਪਾਤਸ਼ਾਹ ਨੂੰ ਘੋੜਾ ਭੇਟ ਕਰਦਾ। ਇਸ ਅਸਥਾਨ ਤੋਂ ਕਲਗੀਧਰ ਪਾਤਸ਼ਾਹ ਹੇਰਾ ਗਏ ਨੇ, ਰਾਏ ਕੱਲੇ ਕੋਲ ਪੁੱਜੇ ਤੇ ਰਾਏ ਕੱਲੇ ਦੇ ਬਾਗ ਚ ਬੈਠੇ ਤੇ ਰਾਏ ਕੱਲੇ ਨੂੰ ਕਹਿੰਦੇ ਨੇ, ਰਾਏ ਕੱਲੇ ਇੱਕ ਕੰਮ ਕਰ, ਮੈਨੂੰ ਪਤਾ ਲੱਗਿਆ ਮੇਰੀ ਮਾਂ ਤੇ ਛੋਟੇ ਸਾਹਿਬਜ਼ਾਦੇ ਸਰਹੰਦ ਦੀ ਧਰਤੀ ਤੇ ਨੇ, ਮੈਨੂੰ ਏਦਾਂ ਕਰ ਮੇਰੇ ਪੁੱਤਰਾਂ ਦਾ ਸੁਨੇਹਾ ਮੰਗਾ ਦੇ। ਬਾਪ ਦਾ ਦਿਲ ਹੈ, ਦਿਲ ਤਾਂ ਚਾਹੁੰਦਾ ਹੀ ਹੈ ਨਾ, ਮੇਰੀ ਮਾਂ ਕਿਸ ਤਰ੍ਹਾਂ, ਮੇਰੇ ਬੱਚੇ ਕਿਸ ਤਰ੍ਹਾਂ ਨੇ, ਮੈਨੂੰ ਸੁਨੇਹਾ ਮਿਲਿਆ। ਕਹਿੰਦੇ ਰਾਏ ਕੱਲੇ ਕੋਈ ਆਪਣਾ ਇਤਬਾਰੀ ਬੰਦਾ ਭੇਜ, ਮੇਰੇ ਪੁੱਤਰਾਂ ਦਾ ਸੁਨੇਹਾ ਮੰਗਾ। ਤੇ ਰਾਏ ਕੱਲੇ ਨੇ ਨੂਰੇ ਮਾਹੀ ਨੂੰ ਭੇਜਿਆ, ਨੂਰਾ ਮਾਹੀ ਸਰਹੰਦ ਦੀ ਧਰਤੀ ਤੇ ਜਾਂਦਾ ਤੇ ਸਰਹੰਦ ਦੀ ਧਰਤੀ ਤੇ ਜਾ ਕੇ ਕਈ ਕਹਿੰਦੇ ਉਹਦੀ ਭੈਣ ਉੱਥੇ ਰਹਿੰਦੀ ਹੈ, ਕਈ ਕਹਿੰਦੇ ਸਾਰਾ ਸਾਕਾ ਜਿਹੜਾ ਉਹਦੇ ਸਾਹਮਣੇ ਵਾਪਰਿਆ। ਤੇ ਜਿਸ ਵੇਲੇ ਵਾਪਸ ਆਇਆ ਸ਼ਾਮ ਪੈਣ ਲੱਗੀ ਹੈ, ਤੇ ਸ਼ਾਮ ਪੈਂਦੇ ਹੋਏ ਇੱਧਰ ਭਾਈ ਦਇਆ ਸਿੰਘ ਨੂੰ ਕਹਿੰਦੇ ਨੇ, ਭਾਈ ਦਇਆ ਸਿੰਘ ਦੇਖ ਤਾਂ ਸਹੀ ਨੂਰਾ ਮਾਹੀ ਨਹੀਂ ਆਇਆ, ਨੂਰਾ ਮਾਹੀ ਨਹੀਂ ਆਇਆ। ਭਾਈ ਦਇਆ ਸਿੰਘ ਪੇੜ ਦੇ ਉੱਪਰ ਚੜ੍ਹਦਾ, ਤੱਕਦਾ ਹੈ, ਕਹਿੰਦਾ ਸੱਚੇ ਪਾਤਸ਼ਾਹ ਕੋਈ ਚਾਬਾ ਜਿਹਾ ਨਜ਼ਰ ਆਉਂਦਾ, ਲੱਗਦਾ ਨੂਰਾ ਮਾਹੀ ਆ ਗਿਆ। ਨੂਰਾ ਮਾਹੀ ਜਿਸ ਵੇਲੇ ਸਾਹਮਣੇ ਆਇਆ, ਨੂਰੇ ਮਾਹੀ ਨੇ ਆਪਣੇ ਦੋਨੋਂ ਹੱਥ ਜਿਹੜੇ ਨੇ ਆਪਣੇ ਮੂੰਹ ਦੇ ਉੱਪਰ ਰੱਖ ਲਏ ਤੇ ਸੱਚੇ ਪਾਤਸ਼ਾਹ ਕਹਿਣਗੇ, ਨੂਰਿਆ ਕੀ ਹੋਇਆ? ਤੇ ਨੂਰਾ ਅੱਗੋਂ ਕਹਿੰਦਾ, ਸੱਚੇ ਪਾਤਸ਼ਾਹ ਕੈਸੀ ਮਨਹੂਸ ਸ਼ਾਮ ਹੈ। ਕਲਗੀਧਰ ਪਾਤਸ਼ਾਹ ਕਹਿੰਦੇ, ਨੂਰਿਆ ਪਹਿਲਾਂ ਵੀ ਦੋ ਸ਼ਾਮਾਂ ਦੇ ਸੁਨੇਹੇ ਮੈਂ ਲੈ ਚੁੱਕਿਆ ਹਾਂ, ਇਹ ਤੀਜੀ ਸ਼ਾਮ ਹੈ, ਜਲਦੀ ਕਰ ਮੈਨੂੰ ਮੇਰੇ ਪੁੱਤਰਾਂ ਦਾ ਸੁਨੇਹਾ ਦੇ ਦੇ। ਕਲਗੀਧਰ ਪਾਤਸ਼ਾਹ ਨੂੰ ਕਹਿੰਦਾ, ਸੱਚੇ ਪਾਤਸ਼ਾਹ ਕਿਹੜੀਆਂ ਦੋ ਸ਼ਾਮਾਂ?
ਕਹਿੰਦਾ ਨੂਰਿਆ ਉਦਣ ਵੀ ਸ਼ਾਮ ਸੀ ਜਿਸ ਵੇਲੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਭਾਈ ਜੇਤਾ ਮੇਰੇ ਪਿਤਾ ਗੁਰਦੇਵ ਬਹਾਦਰ ਸਾਹਿਬ ਮਹਾਰਾਜ ਦਾ ਸ਼ੀਸ਼ ਨਿੰਮ ਦੇ ਪੱਤਿਆਂ ਵਿੱਚ ਲਿਬੜਿਆ ਹੋਇਆ ਖੂਨ ਦੇ ਨਾਲ ਲੱਤ ਪੱਤ ਲੈ ਕੇ ਆਇਆ ਤੇ ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਉਹ ਸ਼ੀਸ਼ ਨੂੰ ਮਾਤ ਗੁਜਰ ਕੌਰ ਦੀ ਝੋਲੀ ਵਿੱਚ ਪਾਇਆ। ਉਹ ਨੂਰਿਆ ਉਦਣ ਵੀ ਸ਼ਾਮ ਸੀ ਜਿਸ ਦਿਨ ਚਮਕੌਰ ਦੀ ਗਲੀ ਦੇ ਵਿੱਚ ਮੈਂ ਆਪਣੇ ਦੋ ਪੁੱਤਰਾਂ ਨੂੰ ਬੇਰਾ ਬੇਰਾ ਹੁੰਦਿਆਂ ਹੋਇਆ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਨੂੰ ਆਪਣੇ ਅੱਖਾਂ ਦੇ ਨਾਲ ਤੱਕਿਆ। ਉਹਨੂੰ ਰਿਹਾ ਅੱਜ ਤੀਜੀ ਸ਼ਾਮ ਹੈ, ਮੈਨੂੰ ਮੇਰੇ ਪੁੱਤਰਾਂ ਦਾ ਸੁਨੇਹਾ ਦੇ ਦੇ। ਕਹਿੰਦਾ ਸੱਚੇ ਪਾਤਸ਼ਾਹ ਤੇਰੇ ਲਾਲ ਕੋਹ ਕੇ ਸ਼ਹੀਦ ਕਰਤੇ ਗਏ, ਨੀਹਾਂ ਵਿੱਚ ਚਿੰਨ ਕੇ ਕੋਹ ਕੇ ਲਾਲਾਂ ਨੂੰ ਸ਼ਹੀਦ ਕਰਤਾ ਗਿਆ। ਕਵੀ ਨੇ ਲਿਖਿਆ ਬੜਿਆ ਸ਼ਾਨਦਾਰ, ਕਹਿੰਦਾ ਸਰਹੰਦ ਤੋਂ ਸੁਨੇਹਾ ਮਿਲਿਆ ਕਿ ਲਾਲ ਤੁਰ ਗਏ, ਸ਼ਹੀਦ ਹੋ ਗਏ, ਨੌ ਨਿਹਾਲ ਤੁਰ ਗਏ, ਸੂਬੇ ਨੇ ਦੋਨਾਂ ਨੂੰ ਕੰਨਾਂ ਦੇ ਵਿੱਚ ਪੀੜ ਦਿੱਤਾ ਹੈ ਕਿ ਕੋਮਲ ਸਰੀਰ ਇੱਟਾਂ ਦੇ ਵਿੱਚ ਪੀੜ ਦਿੱਤਾ ਹੈ। ਸੁਣ ਕੇ ਇਹ ਗੱਲ ਉਹ ਮੁਸਕਰਾ ਕੇ ਉੱਠਿਆ। ਉਸ ਪਾਤਸ਼ਾਹ ਨੇ ਨੂਰੇ ਕੋਲ ਆ ਕੇ ਪੁੱਛਿਆ, ਉਹ ਨੂਰਿਆ ਤੂੰ ਰੂਬਰੂਸ ਹੈ, ਨੂਰਿਆ ਤੂੰ ਰੂਬਰੂਸ ਹੈ, ਕੋਈ ਗੱਲ ਤਾਂ ਸੁਣਾਈ, ਸਾਫ਼ ਸਾਫ਼ ਦੱਸੀ, ਕੋਈ ਕਹਿਰ ਤਾਂ ਕਮਾਈ, ਕੋਈ ਹਿੱਜ ਤੇ ਨਾ ਕੇਰੀ, ਕੋਈ ਆਹ ਤੇ ਨਾ ਕੱਢੀ। ਉਹ ਦੇਸੀ ਦੇ ਨਾਲ ਜਦੋਂ ਸੱਟ ਵੱਜੀ ਸੀ ਕਰਾਰੀ, ਮੇਰੇ ਫਤਿਹ ਨੇ ਉੱਚੀ ਚੀਕ ਤੇ ਨਾ ਮਾਰੀ। ਇਹ ਵੀ ਕਹਿਣ ਦਾ ਉਹਦਾ ਇੱਕ ਅੰਦਾਜ਼ ਵੱਖਰਾ ਸੀ, ਕਲਗੀ ਵਾਲੇ ਨੇ ਜੋ ਵਜਾਇਆ ਉਹ ਸਾਜ ਵੱਖਰਾ ਸੀ। ਭਾਈ ਦਇਆ ਸਿੰਘ ਨੇ ਚਰਨ ਫੜ ਲਏ, ਕਹਿਣ ਲੱਗਾ ਸੱਚੇ ਪਾਤਸ਼ਾਹ ਤੇਰਾ ਕਰਜ਼ ਕਿਸ ਤਰ੍ਹਾਂ ਲਾਵਾਂਗੇ। ਤੇ ਅੱਗੋਂ ਕਲਗੀਧਰ ਪਾਤਸ਼ਾਹ ਕਹਿਣ ਲੱਗਾ ਭਾਈ ਦਇਆ ਸਿੰਘ, ਕਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ ਉਦੋਂ ਇਸ ਦੇਸ਼ ਦੇ ਪਿਤਾ ਵਾਰਿਆ ਮੈਂ, ਮਾਤਾ ਗੁਜਰੀ ਵਿੱਚ ਸਰਹੰਦ ਗੁਜਰੀ, ਸਮਾਂ ਗੁਜਰਿਆ ਜਿਵੇਂ ਗੁਜ਼ਾਰਿਆ ਮੈਂ, ਪੁੱਤ ਚਾਰ ਸਨ ਬਖਸ਼ੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਮਾਰਿਆ ਮੈਂ, ਸਿੰਘੋ ਮਤ ਮੈਨੂੰ ਕਹੋ ਸ਼ਹਿਨਸ਼ਾਹ, ਕਰਜ਼ਾ ਤਾਂ ਕਿਸ਼ਤਾਂ ਦੇ ਨਾਲ ਉਤਾਰਿਆ। ਕਲਗੀਧਰ ਪਾਤਸ਼ਾਹ ਨੇ ਕਾਹੀ ਦੇ ਬੂਟੇ ਨੂੰ ਪੜਿਆ ਕੁੱਟਿਆ, ਹੁਣ ਜ਼ੁਲਮ ਰਾਜ ਦਾ ਅੰਤ ਹੋਵੇਗਾ, ਜਿਹਨੇ ਕਾਂਗੜ ਪਿੰਡ ਤੋਂ ਚਿੱਠੀ ਲਿਖੀ ਹੈ। ਕਲਗੀਧਰ ਪਾਤਸ਼ਾਹ ਨੇ ਔਰੰਗਜ਼ੇਬ ਨੂੰ, ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤਰ ਕੁਰਬਾਨ ਸ਼ਹੀਦ ਕਰਤੇ? ਕੋਈ ਗੱਲ ਨਹੀਂ, ਅਜੇ ਮੇਰਾ ਕੁੰਡਲੀ ਤਾਂ ਸਭ ਖਾਲਸੇ ਦੇ ਰੂਪ ਚ ਜਿਉਂਦਾ ਹੈ, ਜਿਹੜਾ ਐਸਾ ਭਾਂਬੜ ਬਾਲੇਗਾ ਕਿ ਤੈਨੂੰ ਤੇਰੇ ਇਸ ਚਾਲਮ ਰਾਜ ਦਾ ਅੰਤ ਹੋ ਜਾਏਗਾ। ਜਫਰਨਾਮਾ ਲੈ ਕੇ ਜਿਸਦੇ 103 ਸ਼ੇਰ ਸਨ, ਕਲਗੀਧਰ ਪਾਤਸ਼ਾਹ ਨੇ ਭਾਈ ਦਇਆ ਸਿੰਘ ਨੂੰ ਔਰੰਗਜ਼ੇਬ ਦੇ ਕੋਲ ਦੱਖਣ ਵਾਲੇ ਪਾਸੇ ਭੇਜਿਆ। ਜਿਸ ਵੇਲੇ ਉਹ ਚਿੱਠੀ ਪੜ੍ਹਦਾ ਹੈ, ਜਫਰਨਾਮਾ ਪੜ੍ਹਦਾ ਹੈ, ਔਰੰਗਜ਼ੇਬ ਕਾਗਜ਼ ਤੇ ਕਲਮ ਚੁੱਕਦਾ ਹੈ, ਉਸਦਾ ਜਵਾਬ ਲਿਖਦਾ ਹੈ ਜਿਹਨੂੰ ਅਸੀਂ ਸ਼ਿਕਸਤਨਾਮਾ ਕਹਿੰਦੇ ਹਾਂ। ਉਹ ਕਹਿੰਦਾ ਮੈਂ ਦੁਨੀਆਂ ਦਾ ਸਭ ਤੋਂ ਮੰਦਭਾਗਾ ਰਾਜਾ, ਮੈਂ ਆਇਆ ਤਾਂ ਸੰਸਾਰ ਵਿੱਚ ਖਾਲੀ ਹੱਥ ਸੀ, ਪਰ ਜਿਸ ਵੇਲੇ ਮੈਂ ਸੰਸਾਰ ਤੋਂ ਜਾਣ ਲੱਗਿਆ ਮੇਰੇ ਸਿਰ ਦੇ ਉੱਪਰ ਪਾਪਾਂ ਦੀ ਪੰਡ ਹੈ, ਜਿਸ ਵੇਲੇ ਮੈਂ ਸੰਸਾਰ ਤੋਂ ਜਾਵਾਂ ਮੇਰੀ ਕਬਰ ਦੇ ਉੱਪਰ ਕੋਈ ਰੁੱਖ ਨਾ ਲਾਇਆ ਜਾਏ, ਮੇਰੀ ਕਬਰ ਦੇ ਉੱਪਰ ਕੋਈ ਦੀਵਾ ਨਾ ਬਾਲਿਆ ਜਾਏ। ਇਹੀ ਫਰਕ ਹੈ ਦੋਨਾਂ ਦੇ ਜੀਵਨ ਦੇ ਵਿੱਚ। ਕਲਗੀਧਰ ਪਾਤਸ਼ਾਹ ਪੁੱਤਰ ਸ਼ਹੀਦ ਕਰਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਥੱਕੇ ਹਾਰੇ ਆ ਕੇ ਜਫਰਨਾਮਾ ਜਿੱਤੀ ਚਿੱਠੀ ਲਿਖਦੇ ਨੇ, ਤੇ ਇੱਕ ਦਿੱਲੀ ਦਾ ਬਾਦਸ਼ਾਹ ਜਿਹੜਾ ਤਖ਼ਤ ਉੱਪਰ ਬੈਠ ਕੇ ਵੀ ਸ਼ਿਕਸਤਨਾਮਾ ਹਾਰ ਦੀ ਚਿੱਠੀ ਲਿਖਦਾ। ਕਲਗੀਧਰ ਪਾਤਸ਼ਾਹ ਦਮਦਮਾ ਸਾਹਿਬ ਦੀ ਧਰਤੀ ਤੇ ਜਾਂਦੇ ਨੇ। ਇਸ ਤੋਂ ਬਾਅਦ ਕਿੱਥੇ ਦਮਦਮੀ ਬੀੜ ਜਿਹੜੀ ਹੈ ਉਹ ਕਲਗੀਧਰ ਪਾਤਸ਼ਾਹ ਭਾਈ ਮਨਿੰਦ ਸਿੰਘ ਕੋਲੋਂ ਲਿਖਵਾਉਂਦੇ ਨੇ, ਜਿਹਨਾਂ ਦਾ ਪ੍ਰਕਾਸ਼ ਅੱਜ ਗੁਰਦੁਆਰਿਆਂ ਵਿੱਚ ਹੁੰਦਾ ਹੈ। ਕਲਗੀਧਰ ਪਾਤਸ਼ਾਹ ਨਾਂਦੇੜ ਦੀ ਧਰਤੀ ਤੇ ਗਏ, ਇੱਥੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਮੁਲਾਕਾਤ ਹੋਈ। ਜਿਸ ਵੇਲੇ ਮਾਧੋਦਾਸ ਬੈਰਾਗੀ ਜੀ ਕਲਗੀਧਰ ਪਾਤਸ਼ਾਹ ਜਾ ਕੇ ਬੈਠੇ ਤੇ ਇਹਨੇ ਆਪਣੀਆਂ ਕਰਾਮਾਤਾਂ ਦੇ ਨਾਲ ਮੰਜਾ ਉਲਟਾ ਦੇਣਾ, ਹਵਾ ਚ ਉਲਾ ਦੇਣਾ, ਤੇ ਕਲਗੀਧਰ ਪਾਤਸ਼ਾਹ ਨੇ ਜਿਸ ਵੇਲੇ ਬੈਠੇ ਨੇ ਤੇ ਇਹ ਆਇਆ ਕਲਗੀਧਰ ਪਾਤਸ਼ਾਹ ਦੇ ਚੜ੍ਹੀ ਪੈ ਗਿਆ। ਕਹਿਣ ਲੱਗਾ ਤੁਸੀਂ ਕੌਣ ਹੋ? ਕਹਿੰਦਾ ਤੂੰ ਕੌਣ ਹੈ ਕਲਗੀਧਰ ਪਾਤਸ਼ਾਹ? ਕਹਿੰਦੇ ਕਹਿੰਦਾ ਮੈਂ ਤੁਹਾਡਾ ਬੰਦਾ ਹਾਂ। ਤੇ ਬਾਬਾ ਬੰਦਾ ਸਿੰਘ ਨੂੰ ਕਹਿੰਦਾ ਜੇ ਤੂੰ ਮੇਰਾ ਬੰਦਾ ਹੈ ਫਿਰ ਕੰਮ ਬੰਦਿਆਂ ਵਾਲੇ ਕਰ, ਆਹ ਕਿਹੜੇ ਕੰਮ ਫਲੇ ਹੋਏ ਨੇ? ਕਲਗੀਧਰ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ, 5 ਸਿੱਖ ਦਿੱਤੇ, ਤੀਰ ਦਿੱਤੇ, ਪੰਜਾਬ ਦੀ ਧਰਤੀ ਵੱਲ ਤੁਰਿਆ। ਇਸ ਬਾਬਾ ਬੰਦਾ ਸਿੰਘ ਬਹਾਦਰ ਦੇ ਸਿਰ ਦੇ ਉੱਪਰ ਹੱਥ ਰੱਖਿਆ। ਇਸ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹ ਦਿੱਲੀ ਦਾ ਚਾਂਦੀ ਚੌਕ ਦਿਖਾਇਆ। ਇਸ ਬਾਬਾ ਬੰਦਾ ਸਿੰਘ ਬਹਾਦਰ ਨੂੰ ਚਮਕੌਰ ਦੀ ਗੜੀ ਦਾ ਦ੍ਰਿਸ਼ ਦਿਖਾਇਆ। ਇਸ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹ ਸਰਹੰਦ ਦੀਆਂ ਨੀਹਾਂ ਚੇਤੇ ਕਰਾਈਆਂ ਜਿੱਥੇ ਕਲਗੀਧਰ ਪਾਤਸ਼ਾਹ ਦੇ ਦੋਨੋਂ ਲਾਲ ਸ਼ਹੀਦ ਹੋਏ ਸਨ। ਬਾਬਾ ਬੰਦਾ ਸਿੰਘ ਬਹਾਦਰ ਤੁਰਿਆ, 5 ਸਿੱਖ ਨਾਲ ਲਏ ਨੇ, ਚਿੱਠੀਆਂ ਲਿਖ ਕੇ ਭੇਜੀਆਂ ਨੇ। ਦਿੱਲੀ ਆਇਆ, ਸੋਨੀਪਤ ਜਿੱਤਿਆ, ਪਾਣੀਪਤ ਜਿੱਤਿਆ, ਆ ਕੇ ਇਸੇ ਸਰਹੰਦ ਦੀ ਧਰਤੀ ਵਿੱਚ ਇੱਕੋ ਗੱਲ ਕਹੀ ਸੀ ਅੱਖਿਆਂ ਵਿੱਚ, ਅੱਜ ਮੇਰੇ ਹੋਰ ਹੀ ਜਨੂਨ ਹੈ, ਦਿਲ ਵਿੱਚ ਅੱਜ ਮੇਰੇ ਹੋਰ ਹੀ ਜਨੂਨ ਹੈ, ਜੱਗ ਵਿੱਚ ਰਹੇਗੀ ਨਾ ਗੱਲ ਹੁਣ ਓਪਰੀ, ਮੈਂ ਪੈਰਾਂ ਹੇਠ ਰੋਲੀ ਵਜੀਦ ਖਾਂ ਦੀ ਖੋਪੜੀ, ਦਿਲ ਵਿੱਚ ਵਸਾ ਕੇ ਤਸਵੀਰ ਖੂਨੀ ਕਰਨ ਦੀ, ਮੈਂ ਇੱਟ ਨਾਲ ਇੱਟ ਖੜਕਾਉਣੀ ਸਰਹੰਦ ਦੀ। ਇਸਨੇ ਬਾਬਾ ਬੰਦਾ ਸਿੰਘ ਬਹਾਦਰ ਨੇ ਵਜੀਦ ਖਾਂ ਨੂੰ
ਘੋੜਾ ਦੇ ਪੈਰਾਂ ਹੇਠ ਰੋਲ ਕੇ ਮਾਰਿਆ। ਕਲਗੀਧਰ ਪਾਤਸ਼ਾਹ ਇਸ ਨਾਂਦੇੜ ਦੀ ਧਰਤੀ ਤੇ ਵਿਸ਼ਰਾਮ ਪੇ ਕਰਦੇ ਨੇ ਤੇ ਜਿਸ ਵੇਲੇ ਕਲਗੀਧਰ ਪਾਤਸ਼ਾਹ ਨੇ ਛੁਰਾ ਵੱਜਦਾ ਤੇ ਕਲਗੀਧਰ ਪਾਤਸ਼ਾਹ ਨੇ ਉਸਨੂੰ ਪਠਾਨ ਨੂੰ ਥੱਲੇ ਗਿਰਾਇਆ ਤੇ ਇੱਕੋ ਗੱਲ ਜਿਸ ਉਸਨੇ ਕਿਹਾ ਸੀ ਨਾ ਹਾਏ ਅੰਮਾ ਤੇ ਕਲਗੀਧਰ ਪਾਤਸ਼ਾਹ ਨੇ ਉਹਨੂੰ ਇਹ ਬਚਨ ਕਹੇ ਸਨ ਹੁਣ ਅੰਮਾ ਅੰਮਾ ਨਾ ਪੁਕਾਰ ਹੁਣ ਅੱਲਾ ਅੱਲਾ ਪੁਕਾਰ ਹੁਣ ਤੇਰਾ ਅੰਤ ਸਮੇਂ ਨਜ਼ਦੀਕ ਹੈ। ਕਲਗੀਧਰ ਪਾਤਸ਼ਾਹ ਨੇ ਇਸੇ ਧਰਤੀ ਦੇ ਉੱਪਰ ਜਦ ਅਖੀਲਾ ਸਮਾਂ ਆਇਆ ਤੇ ਕਲਗੀਧਰ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਇਹ ਬਚਨ ਕਹੇ ਸਨ ਅੱਜ ਤੋਂ ਬਾਅਦ ਆਗਿਆ ਪਈ ਅਕਾਲ ਕੀ ਤੰਬੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਬਚਨ ਕਹੇ ਸਨ ਤਾਂ ਇੱਕ ਸਿੱਖ ਨੇ ਸਵਾਲ ਕੀਤਾ ਸੱਚੇ ਪਾਤਸ਼ਾਹ ਜੇ ਤੁਹਾਡੇ ਦਰਸ਼ਨ ਕਰਨੇ ਹੋਣ ਕਿਹਦੇ ਚ ਕਰਾਂਗੇ? ਕਹਿੰਦੇ ਪੰਜ ਸਿੰਘ ਤਿਆਰ ਬਰ ਤਿਆਰ ਹੋ ਕੇ ਖੜੇ ਹੋ ਜਾਣਾ ਤੁਹਾਨੂੰ ਉਹਦੇ ਵਿੱਚੋਂ ਮੇਰੇ ਦੀਦਾਰ ਹੋ ਜਾਣਗੇ। ਦੂਸਰਾ ਸਿੱਖ ਖੜਾ ਹੋ ਗਿਆ ਕਹਿ ਲੱਗਾ ਸੱਚੇ ਪਾਤਸ਼ਾਹ ਜੇ ਪੰਜ ਹੋਈਏ ਨਾ ਫਿਰ ਕੀ ਕਰਾਂਗੇ? ਕਹਿ ਲੱਗੇ ਤਿੰਨ ਸਿੱਖ ਤਿਆਰ ਬਰ ਤਿਆਰ ਹੋ ਕੇ ਖੜੇ ਹੋ ਜਾਣਾ ਤੁਹਾਨੂੰ ਉਹਦੇ ਵਿੱਚੋਂ ਮੇਰੇ ਦੀਦਾਰ ਹੋ ਜਾਣਗੇ। ਕਹਿ ਲੱਗੇ ਜੇ ਤਿੰਨ ਵੀ ਨਾ ਹੋਵਣ ਸੱਚੇ ਪਾਤਸ਼ਾਹ ਫਿਰ ਕੀ ਕਰਾਂਗੇ? ਕਹਿ ਲੱਗੇ ਸਿੱਖਾ ਇਕੱਲਾ ਤਿਆਰ ਬਰ ਤਿਆਰ ਹੋ ਕੇ ਸ਼ੀਸ਼ੇ ਦੇ ਸਾਹਮਣੇ ਖੜਾ ਹੋ ਜਾਈ ਤੈਨੂੰ ਆਪਣੇ ਵਿੱਚੋਂ ਮੇਰੇ ਦੀਦਾਰ ਹੋ ਜਾਣਗੇ। ਆਓ ਗੁਰੂ ਪਾਤਸ਼ਾਹ ਰਹਿਮਤ ਕਰਨ ਬਖਸ਼ਿਸ਼ ਕਰਨ। ਅਸੀਂ ਅੱਜ ਆਪਣੇ ਵਿੱਚੋਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆਪਣੇ ਵਿੱਚੋਂ ਆਪਣੇ ਬੱਚਿਆਂ ਵਿੱਚੋਂ ਕਲਗੀਧਰ ਪਾਤਸ਼ਾਹ ਦੇ ਦੀਦਾਰ ਕਰ ਸਕੀਏ। ਸਾਡੇ ਗੁਰਪੁਰਬ ਮਨਾਏ ਹੋਏ ਲੈਕਚਰ ਕੀਤੇ ਹੋਏ ਬਾਣੀ ਪੜ੍ਹੀ ਹੋਈ ਸਾਰਾ ਕੁਛ ਸਫਲ ਹੋ ਜਾਏਗਾ। ਆਪਣੇ ਬੱਚਿਆਂ ਵਿੱਚੋਂ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਦੇ ਦੀਦਾਰ ਕਰੀਏ। ਆਪਣੇ ਵਿੱਚੋਂ ਕਲਗੀਧਰ ਪਾਤਸ਼ਾਹ ਪਛਾਣੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣਾ ਜੇ ਮਾਫ਼ ਕਰਦੇ ਹੋ ਗੁਰਪੁਰਬਾਂ ਨੂੰ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।